ਮਤਲਬ ਇੱਕ ਵਾਰੀ ਲੱਗਣਾ ਨਹੀਂ ਵੀ ਉਹ ਮੈਂ ਹੀ ਹੈਗਾ, ਹੈ ਨਾ, ਇਸ ਤਰ੍ਹਾਂ ਦਾ ਕਰੈਕਟਰ ਹੈਗਾ, ਯਕੀਨ ਨਹੀਂ ਆਉਣਾ ਕਿਸੇ ਨੂੰ ਵੀ ਇਹ ਰਾਜ ਝੰਜਰੀ ਆ, ਤਾਂ ਉਹਦੀ ਜ਼ਬਾਨ ਨਾਲੋਂ ਵੱਧ ਹੱਥ ਹੀ ਚੱਲਦੇ ਆ। ਇੱਕ ਦੂਜੇ ਨੂੰ ਜੇ ਕੋਈ ਵਾਰਨਿੰਗ ਦੇਣੀ ਹੋਵੇ ਇਸ ਵੇਲੇ ਤੇ ਕੀ ਦੋਗੇ? ਗੇਲਾ ਪਹਿਲੇ ਸਿਟੀ ਨੂੰ ਦੇਵੇ ਕੋਈ ਵਾਰਨਿੰਗ, ਸਿਟੀ ਸਕਰੀਨ ਤੇ ਵਜਾਵਾਂਗੇ ਤੇਰੀ ਸਿਟੀ। ਜਦੋਂ ਜਿਸ ਚੀਜ਼ ਦਾ ਹੈ ਨਾ ਬਣਨਾ ਹੁੰਦਾ ਸੁਭਾਅ ਉਦੋਂ ਹੀ ਬਣਦਾ ਹੈ ਨਾ। ਹੁਣ ਇਹ ਸੀਟੀ ਤੁਹਾਡੇ ਹਿੱਸੇ ਸੀਗਾ ਕਿਰਦਾਰ ਤੇ ਇਹ ਤੁਹਾਨੂੰ ਜਿਹੜਾ ਮਿਲਿਆ, ਕੋਈ ਗੱਲ ਵੱਡੀ ਗੱਲ ਆਸਮੇ ਅਸੀਂ ਤਾਂ ਇੰਟਰਵਿਊ ਚ ਥੋੜਾ ਜਿਹਾ ਈਜ਼ੀ ਕਰ ਰਹੇ ਸੀ ਜਦੋਂ ਦੀ ਫਿਲਮ ਦੇਖਣਾ ਹੋਵੇ ਫਿਰ ਤੁਸੀਂ ਕਹਿਣਾ ਹੁਣ ਐਕਸ਼ਨ ਆਇਆ ਪੂਰਾ ਹੈ ਨਾ। ਬਟ ਅਸੀਂ ਬਹੁਤ ਜ਼ਬਰਦਸਤ ਫਿਲਮ ਬਣੀ ਹੈ ਜੀ, ਮਤਲਬ ਮੈਨੂੰ ਸੀਟ ਤੋਂ ਬੰਦਾ ਐਂ ਬੈਠਾ ਦੇਖੂਗਾ, ਉਹ ਵੀ ਇੱਧਰ ਉੱਧਰ ਬੋਲਣ ਦਾ ਵੀ ਉਹਨੂੰ ਮੌਕਾ ਨਹੀਂ ਮਿਲਦਾ। ਬਹੁਤ ਗ੍ਰਿਮਾਲ ਸਾਲ ਦੀ ਪਹਿਲੀ ਵੱਡੀ ਫਿਲਮ 2 ਫਰਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ ਵਾਰਨਿੰਗ 2। ਸਭ ਨੂੰ ਵਾਰਨਿੰਗ ਮਿਲਣ ਵਾਲੀ ਹੈ, ਕੀ ਵਾਰਨਿੰਗ ਹੋਣ ਜਾ ਰਹੀ ਹੈ ਇਹ ਸਾਨੂੰ ਦੱਸਣ ਜਾ ਰਹੇ ਨੇ ਸਿਟੀ ਔਰ ਗੇਲਾ। ਤੁਸੀਂ ਸੋਚੋਗੇ ਸਿਟੀ ਔਰ ਗੇਲਾ ਕੌਣ ਹੈ? ਭਈ ਸਿਟੀ ਨੇ ਰਘਵੀਰ ਬੋਲੀ ਔਰ ਗੇਲਾ ਨੇ ਰਾਜ ਚੰਦਰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦੋਨਾਂ ਦਾ ਸਾਡੇ ਚੈਨਲ ਜਗਬਾਣੀ ਤੇ। ਸ਼ੁਕਰੀਆ ਜੀ, ਬਹੁਤ ਬਹੁਤ ਥੈਂਕ ਯੂ। ਔਰ ਵਾਰਨਿੰਗ 2 ਮਤਲਬ ਵਾਰਨਿੰਗ ਮਿਲਣ ਵਾਲੀ ਹੈ ਸਾਰਿਆਂ ਨੂੰ, ਕੀ ਵਾਰਨਿੰਗ ਮਿਲਣ ਵਾਲੀ ਹੈ ਇਹ ਦੱਸੋ ਪਹਿਲੇ ਤੇ। ਵਾਰਨਿੰਗ ਪਹਿਲੀ ਚ ਜਿਹੜੀ ਦਿੱਤੀ ਸੀ ਉਸੇ ਚੀਜ਼ ਉਹੀ ਸੈਕਿੰਡ ਦੇ, ਉਦੋਂ ਵੱਡੀ ਆ ਥੋੜੀ ਜੀ, ਐਕਚੁਅਲੀ ਓਨੀ ਨਹੀਂ ਹੈਗੀ, ਉਸ ਤੋਂ ਕਿਤੇ ਜ਼ਿਆਦਾ ਵੱਡੀ ਹੈਗੀ। ਡਬਲ ਡੋਜ਼ ਹੋਣ ਵਾਲਾ ਵਾਰਨਿੰਗ, ਇਸ ਵਾਰ ਡਬਲ ਡੋਜ਼ ਹੋਣ ਵਾਲੀ ਹੈ ਤੇ ਵਾਰਨਿੰਗ ਦੇ ਵਿੱਚ ਮੈਨੂੰ ਲੱਗਦਾ ਵੀ ਇਸ ਵਾਰੀ ਐਕਟਰ ਵੀ ਬਹੁਤ ਜ਼ਿਆਦਾ ਹੈਗੇ। ਹਾਂ ਰਾਈਟ, ਕੈਰੈਕਟਰ ਬਹੁਤ ਜ਼ਿਆਦਾ ਹੈਗੇ ਤੇ ਬਹੁਤ ਖੂੰਖਾਰ ਕੈਰੈਕਟਰ ਹੈਗੇ। ਹਾਂ ਜਿਹੜੇ ਪਹਿਲੇ ਵੀ ਵੈਬ ਸੀਰੀਜ਼ ਦੇ 2 ਐਪੀਸੋਡ ਸੀ ਜਾਂ ਪਹਿਲੀ ਵਾਲੀ ਫਿਲਮ ਚ ਸੀਗੇ ਜਿਹੜੇ ਕੈਰੈਕਟਰਸ ਉਹ ਵੀ ਬੜੇ ਮਜ਼ੇਦਾਰ ਸੀ ਹੈ ਨਾ, ਪਰ ਜਦੋਂ ਅਸੀਂ ਟ੍ਰੇਲਰ ਵੇਖਿਆ ਹੈ ਨਾ ਔਰ ਤੁਹਾਡੇ ਪੋਸਟਰਸ ਵੇਖੇ ਹੈ ਸਿਟੀ ਦਾ ਔਰ ਗੇਲਾ ਦਾ, ਪਹਿਲਾਂ ਤਾਂ ਸਿਟੀ ਜਦੋਂ ਮਤਲਬ ਸੁਣਦਿਆਂ ਦਾ ਲੱਗਦਾ ਯਾਰ ਸਿਟੀ ਮਤਲਬ ਵੱਖਰੀਆਂ ਵੱਖਰੀਆਂ ਸਿਟੀਆਂ ਮਾਰ ਰਿਹਾ ਔਰ ਫਰੈਂਡਸ ਇੱਕ ਡਾਇਲੋਗ ਬੋਲਦੇ ਕਿ ਮੈਂ ਇਹਦੀ ਉਹ ਸਿਟੀ ਵਜਾਊਂਗਾ ਜੋ ਇਹਨੇ ਕਦੀ ਨਹੀਂ ਹੈ ਨਾ ਪਤਾ ਹੋਏਗੀ। ਸੋ ਸਿਟੀ ਵਾਲਾ ਕਰੈਕਟਰ ਚੈਲੇਂਜਿੰਗ ਸੀਗਾ ਕਿ ਕਿੱਦਾਂ ਇਹ ਜਿਹੜਾ ਹੈ ਉਹ ਬਣਿਆ ਕਰੈਕਟਰ? ਹਾਂਜੀ, ਬਹੁਤ ਇੰਟਰਸਟਿੰਗ ਕੈਰੈਕਟਰ ਹੈ ਇਹ ਔਰ ਬਹੁਤ ਚੈਲੇਂਜਿੰਗ ਆ ਕਿਉਂਕਿ ਇਹਦੇ ਨਾ ਕਰਨ ਲਈ ਬਹੁਤ ਕੁਛ ਆ। ਜਿਹੜਾ ਸਿਟੀ ਆ, ਸਿਟੀ ਉਹ ਆ ਕਿ ਜਿਹੜਾ ਜੇਲ੍ਹ ਦੇ ਵਿੱਚ ਜਿਹਦੀ ਇੱਕ ਮਤਲਬ ਸਰਦਾਰੀ ਆ ਪੂਰੀ, ਵੀ ਜੋ ਵੀ ਜਿੱਦਣ ਲੱਗਦਾ ਸਿਟੀ ਬਾਈ ਬਾਈ ਟਾਈਮ ਹੁਣ ਹੈ। ਅੱਛਾ ਹਾਂ, ਤੇ ਫਿਰ ਗਾਹਾਂ ਜਿਹੜੇ ਜੇਲਰ ਨੇ ਉਹਨਾਂ ਨਾਲ ਉਹਦੇ ਨਾਲ ਵੀ ਉਹਦੀ ਸਿੱਧੀ ਹੈ ਸੈਟਿੰਗ ਹੈਗੀ ਆ ਪੂਰੀ। ਤਾਂ ਫਿਰ ਜਿਹੜੇ ਦੂਜੇ ਹੋਰ ਕੋਈ ਜਿਹੜੇ ਜੇਲ੍ਹ 'ਚ ਕ੍ਰਿਮੀਨਲ ਵੀ ਨੇ ਜਾਂ ਹੋਰ ਨੇ, ਹਨਾ, ਉਹ ਮੇਰੇ ਨਾਲ ਬਣਾ ਕੇ ਰੱਖਦੇ ਆ। ਅੱਛਾ, ਇਹ ਬੰਦਾ ਕੀ ਮੇਨ ਬੰਦਾ ਹੈ ਭਈ? ਜੇ ਸਰੀਰ ਪੱਖੋਂ ਮੈਂ ਚਾਹੇ ਹੋਵਾਂ ਉਦਾਂ ਮੇਰਾ ਰੁਤਬਾ ਬਾਈ ਵਾਲਾ। ਅੱਛਾ, ਤਾਂ ਹੁਣ ਇੱਕ ਇਹ ਕਰੈਕਟਰ ਹੈਗਾ ਜਿਹੜਾ ਗੇਜੇ ਬਾਰੇ ਜਾਣਦਾ। ਤਾਂ ਫਿਰ ਜਦੋਂ ਪੰਮਾ ਸਾਡੇ ਕੋਲ ਬਹਿੰਦਾ ਜਾਂ ਮੇਰੇ ਕੋਲ ਉਸਤਾਦ ਜੀ ਟਾਈਪ ਵਾਲੇ ਮਾਹੌਲ ਵਾਲੇ ਬਾਈ ਜੀ ਉਵੇਂ ਵਾਲੇ ਬੈਠੇ ਹੁੰਦੇ 4-5 ਨਾ, ਮਤਲਬ ਮੈਥੋਂ ਸੁਣਦੇ ਰਹਿੰਦੇ ਆ ਕਹਾਣੀਆਂ ਕਿਸੇ ਵੀ, ਹਨਾ, ਇੱਦਾਂ ਇੱਦਾਂ, ਤਾਂ ਕੁਛ ਊਂ ਬਣਾ ਕੇ ਰੱਖਦੇ ਹੁੰਦੇ ਮੇਰੇ ਤੋਂ ਵੱਡੀ ਉਮਰ ਦੇ ਵੀ, ਯਾਰ ਇਹਦੇ ਕੋਲ ਜੇ ਰਹੀਏ ਕਿਸੇ ਨੇ ਤੰਗ ਨਹੀਂ ਕਰਨਾ ਜੀ। ਅਤੇ ਉਹ ਫਿਰ ਗੇਜੇ ਬਾਰੇ ਜਾਣਦਾ, ਫਿਰ ਜਦੋਂ ਪੰਮਾ ਸਾਡੇ 'ਚ ਬਹਿੰਦਾ ਉੱਠਦਾ ਤਾਂ ਉਹ ਗੇਜੇ ਬਾਰੇ ਦੱਸਦਾ ਜਦੋਂ ਹੁਣ ਪੰਮੇ ਦੇ ਗੇਜੇ ਦੀ ਪਿਛਲੀ ਚੱਲੀ ਆ ਰਹੀ ਹੈ, ਹਨਾ, ਪੰਮੇ ਨੂੰ ਜੇਲ੍ਹ 'ਚ ਲਿਆ ਅਤੇ ਗੇਜਾ ਵੀ ਜੇਲ੍ਹ 'ਚ ਆ ਗਿਆ। ਹੁਣ ਉਹ ਚੀਜ਼ਾਂ ਨੂੰ ਕਹਾਣੀ ਮੈਂ ਜਦੋਂ ਨੋਟਿਸ ਕਰਦਾ, ਮੈਂ ਗੱਲ ਕਰਦਾ, ਮੈਨੂੰ ਲੱਗਦਾ ਵੀ ਪੰਮਾ ਨਾ ਥੋੜ੍ਹੀ ਜਿਹੀ ਖੁਰਕ ਜਿਹੀ ਕਰਦਾ ਜਦੋਂ ਮੈਂ ਗੱਲ ਕਰਦਾ, ਵੀ ਥੋੜ੍ਹਾ ਜਿਹਾ ਇਹ ਕਰ ਰਿਹਾ ਕੁਛ, ਹੈ ਨਾ, ਕੌਨਸ਼ੀਅਸ ਜਿਹਾ ਹੁੰਦਾ। ਫਿਰ ਮੈਂ ਸਵਾਦ ਲੈਣ ਲੱਗ ਗਿਆ ਇਹਦਾ ਵੀ ਗੇਜਾ ਤਾਂ ਨਾ ਬਾਈ ਜੀ, ਮਤਲਬ ਇਹ ਜਦੋਂ ਗੱਲਾਂ ਚੱਲਣਗੀਆਂ ਉਹਦੇ ਵਿੱਚ ਖੁੱਲੂਗੇ ਸੀਨ, ਉਦੋਂ ਪਤਾ ਲੱਗੂਗਾ। ਪਰ ਬਹੁਤ ਕਮਾਲ ਦਾ ਕਰੈਕਟਰ, ਔਰ ਮੈਂ ਖੁਸ਼ਕਿਸਮਤ ਆ ਕਿ ਗਿੱਪੀ ਬਾਈ ਮੈਨੂੰ ਇੱਦਾਂ ਦੇ ਚੈਲੇਂਜਿੰਗ ਕਰੈਕਟਰ ਹੀ ਦਿੰਦੇ ਆ, ਚਾਹੇ ਪਿਛਲੀਆਂ ਫਿਲਮਾਂ ਸੀਗੀਆਂ, ਅਤੇ ਮੈਨੂੰ ਕਰਕੇ ਬਹੁਤ ਮਜ਼ਾ ਆਇਆ।
ਕਿੰਨੇ ਤਰ੍ਹਾਂ ਦੀ ਸੀਟੀਆਂ ਵਜਾਈਆਂ ਇਹਦੇ ਵਿੱਚ? ਉਹ ਮਤਲਬ ਉਹ ਡਾਇਲੋਗ ਵੀ ਆ, ਮੇਰੀ ਇੰਟਰੋਡਕਸ਼ਨ ਵੀ ਐਵੇਂ ਆ ਕਿ ਉਹ ਕਹਿੰਦਾ ਵੀ ਯਾਰ ਇਹ ਕਹਿੰਦਾ ਸੱਚ ਅਸੀਂ ਪਏ ਹੁੰਦੇ ਹਾਂ, ਮੈਂ ਸੀਟੀ ਮਾਰ ਦਿੰਦਾ ਸੰਤਰੀ ਵਾਲੀ, ਉਹ ਕਰਕੇ ਪ੍ਰਿੰਸ ਸਾਹਿਬ ਆਈ ਨਾ ਡਰ ਕੇ ਸੌ ਜਾਂਦਾ, ਕਹਿੰਦਾ ਉਹ ਦੂਜਾ ਕਿ ਆ ਗਿਆ ਸੰਤਰੀ। ਹਾਂ ਉਹ ਕਹਿੰਦਾ ਉਹ ਰਹਿਣ ਦੇ ਕਹਿੰਦਾ ਸੰਤਰੀ ਨਹੀਂ ਆਇਆ, ਇਹਦਾ ਕਹਿੰਦਾ ਸੀਟੀ ਹੈ, ਸਾਲਾ ਕਹਿੰਦਾ ਖਾਸੇ ਤਰ੍ਹਾਂ ਦੀਆਂ ਸੀਟੀਆਂ ਮਾਰ ਰਹਿੰਦਾ ਤਾਂ ਹੀ ਤਾਂ ਤੈਨੂੰ ਸੀਟੀ ਹੈ ਸੀਟੀਆਂ। ਫਿਰ ਬਾਈ ਕਹਿੰਦਾ ਜਿਹੜੀ ਇਹਦੀ ਸੀਟੀ ਮੈਂ ਵਜਾਉਣੀ ਹੈ ਨਾ ਉਹ ਨਹੀਂ ਆਉਂਦੀ। ਓਕੇ, ਗੇਲਾ ਦਾ ਕਰੈਕਟਰ ਤੁਸੀਂ ਇਸ ਫਿਲਮ ਦੇ ਵਿੱਚ ਨਾ ਇਸ ਫਰੈਂਚਾਈਜ਼ ਦਾ ਜਿਹੜਾ ਹੈ ਪਾਰਟ ਨਿਊ ਬਣੇ ਹੋ, ਸੋ ਕਿਸ ਤਰ੍ਹਾਂ ਦਾ ਕਰੈਕਟਰ ਹੈ, ਕਿਸ ਤਰ੍ਹਾਂ ਇਹਨੂੰ ਆਪਣੇ ਅੰਦਰ ਤੁਸੀਂ ਜਿਹੜਾ ਲੈ ਕੇ ਆਏ ਗੇਲੇ ਨੂੰ? ਪਹਿਲੇ ਅਸੀਂ ਤੁਹਾਡੇ ਕਰੈਕਟਰਸ ਵੇਖੇ ਹੋਏ ਆ ਸਿਕੰਦਰ ਵਰਗੀ ਫਿਲਮਾਂ ਦੇ ਵਿੱਚ, ਹੈ ਨਾ, ਨਾਭਰ ਵਰਗੀ ਫਿਲਮਾਂ ਦੇ ਵਿੱਚ, ਉਸ ਤੋਂ ਬਾਅਦ ਤੁਹਾਡੀ ਡ੍ਰੀਮ ਲੈਂਡ ਜਿਹੜੀ ਵੈਬ ਸੀਰੀਜ਼ ਆਈ ਹੈ ਨਾ, ਬਟ ਇਹ ਜਿਹੜਾ ਕਰੈਕਟਰ ਹੈ ਬੱਬਰ ਦੇ ਵਿੱਚ ਜੋ ਅਸੀਂ ਦੇਖਿਆ, ਉਸ ਤਰ੍ਹਾਂ ਦਾ ਕੁਝ ਹੈ ਜਾਂ ਕੁਝ ਅਲੱਗ ਹੈ? ਬਿਲਕੁਲ ਨਹੀਂ, ਇਹ ਤਾਂ ਬਹੁਤ ਡਿਫਰੈਂਟ ਹੈ, ਇਹ ਗ੍ਰੇ ਸ਼ੇਡ ਕਰੈਕਟਰ ਹੈ, ਅਤੇ ਪਰ ਇਹਦੇ ਜ਼ਬਾਨ ਨਾਲ ਜ਼ਿਆਦਾ ਹੱਥ ਚੱਲਦੇ ਆ, ਉਸ ਤਰ੍ਹਾਂ ਦਾ ਕਰੈਕਟਰ ਹੈ। ਤਾਂ ਇਹਦੇ 'ਚ ਟੋਟਲੀ ਆਊਟ ਐਂਡ ਆਊਟ, ਜਿਵੇਂ ਹੁਣ ਡ੍ਰੀਮ ਲੈਂਡ ਆਈ ਸੀ ਤਾਂ ਉਹ 'ਚ ਤਾਂ ਮੈਂ ਜਮਾਂ ਹੀ ਮਤਲਬ ਵੀ ਰੋਮ ਕੌਮ ਗਿਆ ਸੀਗਾ। ਹਾਂ, ਪਰ ਇਹਦੇ 'ਚ ਸੱਚੀ ਮਤਲਬ ਇੱਕ ਵਾਰੀ ਲੱਗਣਾ ਨਹੀਂ ਵੀ ਉਹ ਮੈਂ ਹੀ ਹੈਗਾ, ਹੈ ਨਾ, ਇਸ ਤਰ੍ਹਾਂ ਦਾ ਕਰੈਕਟਰ ਹੈਗਾ, ਯਕੀਨ ਨਹੀਂ ਹੋਣਾ ਕਿਸੇ ਨੂੰ ਵੀ ਇਹ ਰਾਜ ਝੰਜਰੀ ਆ। ਤਾਂ ਉਹਦੀ ਜ਼ਬਾਨ ਨਾਲੋਂ ਵੱਧ ਹੱਥ ਹੀ ਚੱਲਦਾ, ਮਤਲਬ ਲਾ ਲਓ ਸਾਹਿਬ ਫਿਰ ਉਹ ਇਹਨਾਂ ਦੇ ਇੰਟਰੋਡਕਸ਼ਨ ਬਹੁਤ ਕਮਾਲ ਦੀ ਜਿਹੜੀਆਂ ਮੈਂ ਦਿੰਦਾ। ਅੱਛਾ, ਕਿਉਂਕਿ ਜਦੋਂ ਆਪਾਂ ਸਾਡੇ 'ਚ ਬੈਠਣ ਲੱਗ ਜਾਂਦਾ ਤਾਂ ਮੈਂ ਫਿਰ ਇੰਟਰੋਡਕਸ਼ਨ ਦਿੰਦਾ, ਉਹ ਕਹਿੰਦਾ ਵੀ ਤੂੰ ਇਹ ਨਾ ਸਮਝੀ ਵੀ ਗੱਲਾਂ ਗੇਜਾ, ਇੱਥੇ ਫਲਾਨਾ ਮਤਲਬ ਵੀ ਤੁਸੀਂ ਮਾਹੌਲ ਜਿਹਾ ਬੰਨਦੇ ਹੋ, ਹੈ ਨਾ, ਮਾਹੌਲ ਬੰਨਦੇ ਆ ਪੂਰਾ। ਤੇ ਉਹ ਫਿਰ ਸਾਡੀ ਫਿਰ ਇੱਕ ਜੁਗਲਬੰਦੀ ਚੱਲਦੀ ਹੈ ਮੇਰੀ ਤੇ ਪੰਮੇ ਦੀ ਵੀ ਮੈਂ ਉਹਨੂੰ ਇੰਨਾ ਕੁ ਤਪਾ ਦੇਣਾ ਨਾ, ਮਤਲਬ ਉਹ ਕਹਿੰਦਾ ਯਾਰ ਇਹ ਬੰਦਾ ਕਿੱਥੋਂ ਆਇਆ ਹੈ ਨਾ, ਵੀ ਮੈਨੂੰ ਡਰਾਈ ਡਰਾਈ ਤਰੇ ਜਾਂਦਾ ਨਾ, ਸਾਡੀ ਬਹੁਤ ਘੈਂਟ ਜੁਗਲਬੰਦੀ ਹੈ। ਤਾਂ ਉਹ ਇੱਕ ਤਰ੍ਹਾਂ ਦਾ ਨਾ ਜਿਹੜਾ ਕਰੈਕਟਰ ਆ ਸੂਤਰਤਾ ਟੈਪ ਹੋ ਕੇ ਵਿਚਰਦਾ, ਜਿਹਨੂੰ ਸਾਰਿਆਂ ਬਾਰੇ ਪਤਾ ਹੈ, ਗੇਜੇ ਬਾਰੇ, ਗੇਲੇ ਬਾਰੇ, ਵੀ ਇਹ ਕਿੱਥੋਂ ਆਏ ਨੇ, ਕਿਵੇਂ ਨੇ, ਇਹ ਵੋ, ਤਾਂ ਉੱਦਾਂ ਕਰਕੇ ਆ। ਤਾਂ ਬਾਈ ਹੋਰਾਂ ਦੀ ਜਿਹੜੀ ਪ੍ਰੈਜੈਂਸ ਆ ਨਾ ਜਦੋਂ ਖੁੱਲ੍ਹਣਾ ਇਹਨਾਂ ਦਾ ਮਾਹੌਲ, ਇੰਟਰੋਡਕਸ਼ਨ ਹੋਣੀ ਆ, ਬਹੁਤ ਕਮਾਲ। ਤੁਹਾਡੀ ਦੋਨਾਂ ਦੀ ਐਂਟਰੀ ਕਿਵੇਂ ਹੋਈ ਵਾਰਨਿੰਗ 2 ਦੇ ਵਿੱਚ? ਕੀ ਮਤਲਬ ਕਿੱਦਾਂ ਸਬੱਬ ਬਣਿਆ ਕਿ ਇਸ ਪ੍ਰੋਜੈਕਟ ਦਾ ਪਾਰਟ ਤੁਸੀਂ ਬਣੇ ਹੋ? ਮੈਂ ਤੁਹਾਨੂੰ ਦੱਸਦਾ, ਜਦੋਂ ਪਹਿਲੀ ਵਾਰਨਿੰਗ ਬਣ ਰਹੀ ਸੀ ਨਾ, ਉਦੋਂ ਅਸੀਂ ਸ਼ੂਟ ਕਰ ਰਹੇ ਸੀਗੇ, ਇੱਕ ਸੰਧੂ ਹੁੰਦਾ ਸੀ, ਗਿੱਪੀ ਬਾਈ ਵੀ ਸਾਰੇ, ਤਾਂ ਪ੍ਰਿੰਸ ਬਾਈ ਉਦੋਂ ਉੱਥੇ ਆਉਂਦੇ ਹੁੰਦੇ ਸੀਗੇ, ਤਾਂ ਇੱਦਾਂ ਇੱਦਾਂ ਕਰਕੇ ਬਾਈ ਅਤੇ ਪ੍ਰਿੰਸ ਬਾਈ ਹੋਰਾਂ ਨੇ ਐਂ ਕਰਕੇ ਵੀ ਉਹ ਕਹਿੰਦੇ ਵੀ ਯਾਰ ਇੱਦਾਂ ਇੱਦਾਂ, ਬਾਈ ਕਹਿੰਦੇ ਵੀ ਚੀਜ਼ ਬਣਾ ਰਹੇ ਹਾਂ ਆਪਾਂ, ਵੀ ਪ੍ਰਿੰਸ ਇੱਦਾਂ, ਪ੍ਰਿੰਸ ਬਾਈ ਨੇ ਇੱਕ ਫੋਟੋ ਭੇਜੀ ਹੋਈ ਸੀ ਬਾਈ ਹੋਰਾਂ, ਅਤੇ ਉਹ ਕਹਿੰਦੇ ਵੀ ਇੱਦਾਂ ਦਾ ਇੱਕ ਚੀਜ਼ ਬਣਾ ਰਹੇ ਆਪਾਂ, ਵੀ ਇੱਦਾਂ ਦਾ ਐਂ ਕਰਕੇ ਇੱਦਾਂ ਵੀ ਐਂ ਬਣ ਗਈ। ਫਿਰ ਮੈਨੂੰ ਕਹਿੰਦੇ ਵੀ ਬੋਲੀ ਤੇਰੇ ਨਾ ਸ਼ੇਪ ਕਰਾ ਕੇ ਵੀ ਇੱਕ ਬੰਦਾ ਆ ਕੇ ਨਾ ਵੀ ਪ੍ਰਿੰਸ ਨੂੰ ਮਾਰਦਾ ਚਮਚੇ, ਤੂੰ ਕਰੀ। ਅੱਛਾ, ਜੋ ਮੱਟੂ ਵਾਲਾ ਸੀਗਾ, ਜੋ ਸੀਗਾ ਪਹਿਲਾਂ ਇਹ ਸੀਗਾ ਚੱਲਦੀ ਗੱਲ ਨਾ, ਵੀ ਤੂੰ ਕਰੀ ਤੇਰੀ ਸ਼ੇਪ ਸ਼ੂ ਕਰਾ ਕੇ। ਫਿਰ ਕਹਿੰਦੇ ਜੇ ਐਪੀਸੋਡ ਚੱਲ ਗਿਆ ਆਪਣਾ, ਫਿਰ ਆਪਾਂ ਤੇਰੇ ਤੋਂ ਖੋਲਾਂ ਵੀ ਹੁਣ ਇਹ ਕੌਣ ਆ ਗਿਆ। ਅੱਛਾ, ਪਹਿਲਾਂ ਐਂ ਜੇ ਸੋਚਦੇ ਸੀ। ਤਾਂ ਉਦੋਂ ਮੈਂ ਇਹ ਸੀਗਾ ਕਿ ਮੈਂ ਗਲਵੱਕੜੀ ਫਿਲਮ ਲਈ ਯੂਕੇ ਆਉਣਾ ਸੀਗਾ, ਜਿਵੇਂ 5-4 ਦਿਨਾਂ ਲਈ, ਉਹਨਾਂ ਦਿਨਾਂ 'ਚ ਹੀ ਬਾਈ ਹੋਰੀ ਸ਼ੂਟ ਸੋਚਦੇ ਸੀਗੇ। ਚੱਲ ਜੇ ਉੱਦਾਂ ਹੁੰਦਾ ਮੈਂ ਸ਼ਾਇਦ ਕਰ ਵੀ ਲੈਂਦਾ ਇੱਕ ਨਾ ਦੋ, ਕਹਿੰਦੇ ਵੀ ਸ਼ੇਵ ਕਰਨੀ ਪੈਣੀ, ਉਹਨਾਂ ਨੇ ਦਾੜੀ ਰਖਾਈ ਸੀ ਮੇਰੀ। ਅਤੇ ਮੈਂ ਕਿਹਾ ਬਾਈ ਵੀ ਐਂ ਕਰਕੇ, ਮੈਂ ਤਾਂ ਉੱਧਰੋਂ ਐਂ ਕਰੇ, ਕਹਿੰਦਾ ਯਾਰ ਕਹਿੰਦਾ ਚੱਲ ਕੋਈ ਨਾ ਫਿਰ ਤੂੰ ਕਰ ਲਾ। ਫਿਰ ਹਨੀ ਆਇਆ ਨਾ, ਹਨੀ ਨੇ ਕੀਤਾ। ਤਾਂ ਮੈਂ ਕਹਿੰਦਾ ਵੀ ਉਦੋਂ ਵੀ ਮੈਂ ਸੀਗਾ ਇੱਕ ਤਰ੍ਹਾਂ ਦਾ, ਪਰ ਇਹਦੇ ਵਿੱਚ ਫਿਰ ਜਦੋਂ ਕਰੈਕਟਰ ਇਹ ਲਿਖਿਆ ਗਿਆ ਸੀਟੀ ਵਾਲਾ, ਤਾਂ ਕਿਉਂਕਿ ਉਹ ਵੈਰੀਏਸ਼ਨ ਬਹੁਤ ਆ ਉਹ 'ਚ, ਉਹ ਇਮੋਸ਼ਨਲ ਵੀ ਆ, ਇਮੋਸ਼ਨ ਵੀ ਮਤਲਬ ਜਦੋਂ ਆਉਂਦਾ ਤਾਂ ਤੁਹਾਡੀ ਅੱਖਾਂ 'ਚ ਪਾਣੀ ਵੀ ਲਿਆਉਂਦਾ ਕੁਛ ਟਾਈਮ ਲਈ, ਹੈ ਨਾ, ਅਤੇ ਜ਼ਾਬਰ ਮਤਲਬ ਜ਼ੁਲਮੀ ਵੀ ਬਹੁਤ ਆ ਉਹ, ਅਤੇ ਫਾਨਾ ਗਾਇਕ ਵੀ ਆ ਪੂਰਾ, ਵੀ ਉਹਨੂੰ ਹਾਸਾ ਖੇਡਾ ਮਾਹੌਲ, ਉਹਨੂੰ ਆਉਂਦਾ ਵੀ ਮੈਂ ਗੱਲਬਾਤ ਸੁਣਾ ਕੇ ਬਸ ਸਾਰੇ ਬਾਈ ਜੀ ਉਵੇਂ ਵਾਲੇ ਮਾਹੌਲ 'ਚ ਰਹਾਂ। ਤਾਂ ਵੀ ਇੱਦਾਂ ਦਾ ਬਹੁਤ ਘੈਂਟ, ਉਹਦੇ ਲੇਜ਼ ਅਤੇ ਸ਼ੇਡਸ ਬਹੁਤ ਆ ਉਹਦੀਆਂ, ਤਾਂ ਕਰਕੇ ਵੀ ਮੈਨੂੰ ਬਹੁਤ ਮਜ਼ਾ ਆਉਂਦਾ। ਔਰ ਵੱਡੀ ਗੱਲ ਇਹ ਹੈ ਕਿ ਜਦੋਂ ਜਿਸ ਚੀਜ਼ ਦਾ ਹੈ ਨਾ ਬਣਨਾ ਹੁੰਦਾ ਸੁਭਾਵ, ਉਦੋਂ ਹੀ ਬਣਦਾ ਹੈ ਨਾ। ਹੁਣ ਇਹ ਸੀਟੀ ਤੁਹਾਡੇ ਹਿੱਸੇ ਸੀਗਾ ਕਿਰਦਾਰ, ਤੇ ਇਹ ਤੁਹਾਨੂੰ ਜਿਹੜਾ ਮਿਲਿਆ। ਸੋ ਰਾਜ, ਗੇਲਾ ਕਿਵੇਂ ਕਿਰਦਾਰ ਪਹੁੰਚਿਆ ਤੁਹਾਡੇ ਤੱਕ?
ਆਹੀ ਦਿਨ ਸੀਗੇ ਬਾਈ ਦਾ ਬਰਥਡੇ ਸੀ ਮੇਰੇ ਖਿਆਲ ਆ, ਬਾਈ ਨੇ ਨਾ ਪੋਸਟਰ ਪਾਇਆ ਸੀਗਾ ਸ਼ੇਰਾਂ ਦੀ ਕੌਮ ਦਾ, ਅਤੇ ਮੈਂ ਬਾਈ ਨੂੰ ਇੰਸਟਾ 'ਤੇ ਮੈਸੇਜ ਕੀਤਾ ਸੀ ਬਾਈ ਮੈਂ ਰਾਈਟਿੰਗ 'ਚ ਤੁਹਾਡੇ ਨਾਲ ਆਉਣਾ ਚਾਹੁੰਦਾ ਗਾ, ਅਤੇ ਦੂਜੇ ਦਿਨ ਮੇਰੀ ਮੀਟਿੰਗ ਸੀ ਇੱਥੇ ਹੰਬਲ 'ਚ ਹੀ, ਅਤੇ ਮੈਂ ਆਇਆ ਤਾਂ ਬਾਈ ਮੈਨੂੰ ਕਹਿੰਦੇ ਉਹ ਆਪਾਂ ਕਰਨੀ ਹੈਗੀ, ਤੂੰ ਪਹਿਲਾਂ ਇੱਕ ਕੰਮ ਕਰ ਆਹ ਕਰੈਕਟਰ ਕਰ ਰਾਜ, ਸਿੱਧਾ ਮੈਨੂੰ ਮਤਲਬ ਆਇਆ ਮੈਂ ਸ਼ੇਰਾਂ ਦੀ ਕੌਮ ਦੀ ਮੀਟਿੰਗ ਲਈ ਸੀ, ਮੇਰੀ ਐਂਟਰੀ ਹੋਈ ਸਿੱਧੀ ਗੇਲੇ 'ਚ, ਹਾਂਜੀ, ਅਤੇ ਬਾਈ ਨੇ ਉਦੋਂ ਮਤਲਬ ਵੀ ਫਿਰ ਉਹਦਾ ਸੀ ਬਾਈ ਦੇ, ਅਤੇ ਮੈਂ ਲੁੱਕ ਵਗੈਰਾ ਡਿਸਾਈਡ ਕੀਤੀ ਤਾਂ ਬਹੁਤ ਡਿਫਰੈਂਟ, ਮਤਲਬ ਇਹ 'ਚ ਸੀ ਉਹਦੇ ਕੱਪੜੇ ਵੀ ਸਾਰੀ ਚੀਜ਼ ਮੈਂ ਬਾਈ ਨੇ ਡਿਸਾਈਡ ਕੀਤੀ ਸੀਗੀ, ਉਹ ਬਹੁਤ ਨਿਕਲ ਕੇ ਆਊਗੀ, ਤੁਸੀਂ ਦੇਖਿਓ ਲੱਗਣਾ ਹੀ ਨਹੀਂ ਵੀ ਰਾਜ ਝਿੰਜਰ। ਜੇ ਤੁਸੀਂ ਪਹਿਲੇ ਦੱਸਿਆ ਕਿ ਗੇਲਾ ਉਹ ਕਿਰਦਾਰ ਹੈ ਜੋ ਮੈਂ ਕਦੀ ਮਤਲਬ ਲੱਗੇਗਾ ਹੀ ਨਹੀਂ ਕਿ ਮੈਂ ਆ, ਹੈ ਨਾ, ਸੋ ਜਦੋਂ ਇਹ ਕਿਰਦਾਰ ਤੁਸੀਂ ਸੁਣਿਆ ਉਸ ਤੋਂ ਕਿੰਨੇ ਟਾਈਮ ਬਾਅਦ, ਕਿੰਨਾ ਟਾਈਮ ਲੱਗਿਆ ਇਸ ਚੀਜ਼ ਨੂੰ ਅਡੈਪਟ ਕਰਨ ਦੇ ਵਿੱਚ ਕਿ ਹਾਂ ਆਹ ਗੇਲਾ ਮੈਂ ਆ, ਇਹ ਰਾਜ ਤੋਂ ਬਿਲਕੁਲ ਅੱਡ ਆ ਪਰ ਇਹ ਮੈਂ ਹੁਣ ਕਰਨਾ? ਉਹਨੂੰ ਟਾਈਮ ਤਾਂ ਹਰੇਕ ਚੀਜ਼ ਨੂੰ ਲੱਗਦਾ ਹੀ ਹੈ ਜੀ, ਹੌਲੀ ਹੌਲੀ ਤੁਹਾਨੂੰ ਜਦੋਂ ਸਕ੍ਰਿਪਟ ਮਿਲਦੀ ਹੈ ਤੁਸੀਂ ਉੱਥੇ ਕੰਮ ਕਰਦੇ, ਤੁਹਾਨੂੰ ਪਤਾ ਲੱਗਦਾ ਵੀ ਯਾਰ ਇਹਦੀ ਚਾਲ ਢਾਲ ਆ, ਇਹਦਾ ਸੁਭਾਅ ਆ ਹੈਗਾ। ਬਾਕੀ ਮੈਂ ਬਾਈ ਯਾਰ ਗਿਆ ਨਾ, ਕਿਉਂਕਿ ਉਦੋਂ ਸ਼ੇਰਾਂ ਦੀ ਕੌਮ ਲਿਖ ਰਹੇ ਸੀ ਤਾਂ ਮੈਂ ਉੱਠਣ ਬੈਠਣ ਲੱਗ ਗਿਆ ਸੀ, ਵਿੱਚ ਦੀ ਇਹਦੀ ਗੱਲ ਵੀ ਹੁੰਦੀ ਰਹਿੰਦੀ ਸੀਗੀ, ਤਾਂ ਉਹ ਮਤਲਬ ਆਟੋਮੈਟਿਕਲੀ ਹੌਲੀ ਹੌਲੀ ਜਦੋਂ ਤੁਹਾਡੇ ਕੋਲ ਟਾਈਮ ਹੋਵੇ ਸਪੈਂਡ ਕਰਨ ਨੂੰ ਸਕ੍ਰਿਪਟ ਦੇ ਨਾਲ ਅਤੇ ਕੈਰੈਕਟਰ ਦੇ ਨਾਲ, ਡਾਇਰੈਕਟਰ ਨਾਲ, ਅਮਰ ਨਾਲ, ਬਾਈ ਨਾਲ, ਹੈ ਨਾ, ਬਾਈ ਰਾਈਟਰ ਸੀ, ਤਾਂ ਆਟੋਮੈਟਿਕਲੀ ਅਡੋਪਟ ਤੁਸੀਂ ਕਰ ਹੀ ਲੈਂਦੇ ਹੋ ਉਨੀ ਚੀਜ਼ ਨੂੰ ਵੀ ਯਾਰ ਮੈਂ ਇੱਥੇ ਜੇ ਖੇਡੂੰਗਾ ਜਿਹੜਾ ਮੈਂ ਪਹਿਲਾਂ ਕੀਤਾ, ਗ੍ਰੇ ਸ਼ੇਡ ਵੀ ਕੀਤੇ ਆ, ਮੈਂ ਉਹਨਾਂ ਨਾਲ ਮੈਚ ਨਹੀਂ ਹੋਣ ਦੇਣਾ, ਮੈਂ ਥੋੜ੍ਹਾ ਜਿਹਾ ਇਹਨੂੰ ਇਸ ਲੈਵਲ 'ਤੇ ਖੇਡੂੰਗਾ। ਇਹ ਵੀ ਇੱਕ ਚੈਲੰਜ ਰਹਿੰਦਾ ਹੈ ਨਾ, ਕਿਉਂਕਿ ਆਲਰੇਡੀ ਅਗਰ ਤੁਸੀਂ ਗ੍ਰੇ ਸ਼ੇਡ ਜਿੱਦਾਂ ਤੁਸੀਂ ਕ੍ਰਿਮੀਨਲ ਦੇ ਵਿੱਚ ਹੈ ਨਾ, ਉਹ ਜਿਹੜਾ ਮਾਸਟਰ ਵਾਲਾ ਕਿਰਦਾਰ ਹੈ, ਮਤਲਬ ਉਹ ਮੈਂ ਕਹੂੰਗੀ ਕਿ ਮਾਸਟਰ ਪੀਸ ਹੀ ਹੈਗੀ ਹੈ ਉਹ, ਹੈ ਨਾ, ਉਹ ਬਹੁਤ ਵਧੀਆ ਮੈਨੂੰ ਲੱਗੀ ਸੀ ਕ੍ਰਿਮੀਨਲ ਦੇ ਵਿੱਚ ਤੁਹਾਡਾ ਕਿਰਦਾਰ ਜਿਹੜਾ ਹੈਗਾ, ਜਦੋਂ ਇੱਦਾਂ ਦੇ ਕਿਰਦਾਰ ਤੁਸੀਂ ਕਿਹਾ ਕਿ ਸੇਮ ਹੀ ਲੱਗਣਾ ਚਾਹੀਦਾ, ਇਹ ਵੀ ਇੱਕ ਆਪਣੇ ਆਪ 'ਚ ਚੈਲੰਜ ਹੈ ਨਾ। ਹੁਣ ਗ੍ਰੇ ਸ਼ੇਡ 'ਚ ਵੀ ਬਹੁਤ ਸਾਰੇ ਸ਼ੇਡਸ ਹੋ ਸਕਦੇ ਆ, ਜ਼ਰੂਰੀ ਨਹੀਂ ਹੈ ਕਿ ਇੱਕ ਗ੍ਰੇ ਸ਼ੇਡ ਵਾਲਾ, ਥੋੜ੍ਹਾ ਜਿੱਦਾਂ ਇਹਨਾਂ ਦਾ ਹੈ ਕਿ ਮਖੌਲ ਜਿਹਾ ਕਰਨਾ ਹੈ ਨਾ, ਹਾਸਾ ਠੱਠਾ ਕਰਨਾ, ਇੱਕ ਹੈ ਬੜਾ ਸੀਰੀਅਸ ਹੁੰਦਾ, ਸੋ ਇਹ ਚੀਜ਼ਾਂ ਵੀ ਬੜੀਆਂ ਚੈਲੇਂਜਿੰਗ ਰਹੀਆਂ ਹੋਣੀਆਂ। ਹਾਂਜੀ, ਉਹਦਾ ਇਹ ਸੀਗਾ ਵੀ ਹਾਸੇ ਠੱਠੇ ਵਾਲਾ ਤਾਂ ਉਹ ਨਹੀਂ ਹੈਗਾ, ਬਹੁਤ ਫੋਕਸਡ ਹੈ, ਬੇਸ਼ੱਕ ਉਹਨੇ ਕ੍ਰਾਈਮ ਹੀ ਕਰਨਾ ਬਟ ਬਹੁਤ ਫੋਕਸਡ ਆ, ਉਹਨੂੰ ਪਤਾ ਵੀ ਮੈਂ ਆਹੀ ਕਰਨਾ, ਤਾਂ ਉਹ ਪਰਸਨਲ ਲਾਈਫ 'ਚ ਵੀ ਆਪਾਂ ਮਤਲਬ ਐਕਟਰ ਜ਼ਿਆਦਾ ਫੋਕਸਡ ਹੁੰਦੇ ਆ ਵੀ ਮੈਂ ਯਾਰ ਮੇਰਾ ਗ੍ਰਾਫ ਆ ਜਾ ਰਿਹਾ ਐਜ਼ ਐਕਟਰ, ਮੈਂ ਆਹ ਕਰਨਾ, ਮੈਂ ਆਹ ਕਰਨਾ, ਤਾਂ ਉਹ ਥੋੜ੍ਹਾ ਈਜ਼ੀ ਹੁੰਦਾ ਤੁਹਾਨੂੰ ਟਾਰਗੇਟ ਕਰਨੀਆਂ ਚੀਜ਼ਾਂ ਵੀ ਯਾਰ ਇਹ ਜੇ ਇੰਨਾ ਫੋਕਸਡ ਆ ਤਾਂ ਸਿੱਧੀ ਇੰਨੀ ਹੀ ਗੱਲ ਕਰੂ ਘੱਟੋ ਘੱਟ। ਫਿਰ ਇਹ ਹੁੰਦਾ ਵੀ ਬਾਈ ਆਪ ਰਾਈਟਰ ਸੀ ਤਾਂ ਉਹਨਾਂ ਨਾਲ ਡਿਸਕਸ਼ਨ ਹੁੰਦੀ ਸੀਗੀ ਜਾਂ ਅਮਰ ਵੀਰੇ ਨਾਲ ਡਿਸਕਸ਼ਨ ਹੁੰਦੀ ਸੀ, ਤਾਂ ਉਹ ਆਟੋਮੈਟਿਕਲੀ ਚੀਜ਼ਾਂ ਤੁਸੀਂ ਹੌਲੀ ਹੌਲੀ ਵਰਕਆਊਟ ਹੋਈ ਜਾਂਦੀਆਂ, ਜਿਵੇਂ ਉਹਦੇ ਮਤਲਬ ਫਿਲਮ 'ਚ ਮੇਰਾ ਖਿਆਲ ਕਿਸੇ ਦੇ ਕੁੜਤੇ ਨਹੀਂ ਪਾਏ ਹੋਏ, ਮੇਰੀ ਇਕੱਲੇ ਦੇ ਕੁੜਤੇ ਪਾਏ ਹੋਏ, ਕੁੜਤੇ ਵੀ ਡਿਫਰੈਂਟ ਆਏ, ਬਾਕੀ ਸਾਰੇ ਸ਼ਰਟਸ ਵਗੈਰਾ 'ਚ ਹੈ ਨਾ ਘੁੰਮਦਾ ਇਹ ਸ਼ਰਟ। ਹਾਂ, ਮੈਂ ਕੁੜਤੇ 'ਚ ਉਹਦੇ, ਤਾਂ ਪਹਿਲਾਂ ਲੱਗਦਾ ਸੀ ਐਂ ਵੀ ਯਾਰ ਕਿਹੋ ਜਿਹੀ ਲੁੱਕ ਜੀ ਨਿਕਲ ਕੇ ਆਊਗੀ, ਪਰ ਪਹਿਲੇ ਦਿਨ ਜਦੋਂ ਸ਼ੂਟ 'ਤੇ ਮੈਂ ਗਿਆ ਸੀ ਬਾਈ ਨੇ ਦੇਖਿਆ, ਬਾਈ ਕਹਿੰਦਾ ਹਾਂ ਯਾਰ ਠੀਕ ਹੈ ਕੰਮ ਆ ਗਿਆ, ਗਿੱਲਾ ਆ ਗਿਆ। ਵੈਸੇ ਤਾਂ ਆਰਟਿਸਟ ਓਬਜ਼ਰਵੈਂਟ ਹੀ ਹੁੰਦਾ ਹੈ ਨਾ, ਕਿਉਂਕਿ ਕਰੈਕਟਰਸ ਕਰਨੇ ਹੁੰਦੇ ਆ, ਹਰ ਇੱਕ ਚੀਜ਼ ਨੂੰ ਤੁਸੀਂ ਓਬਜ਼ਰਵ ਕਰਨੇ ਹੁੰਦੇ ਹੋ, ਪਰ ਜਿਹੜਾ ਖਾਸ ਕਰ ਜਿਹੜਾ ਲਿਖਦਾ ਵੀ ਹੁੰਦਾ ਉਹ ਹੋਰ ਜ਼ਿਆਦਾ, ਕਿਉਂਕਿ ਰਾਈਟਿੰਗ ਓਬਜ਼ਰਵੇਸ਼ਨ ਨਾਲ ਹੀ ਆਉਂਦੀ ਹੈ ਨਾ। ਕਦੀ ਇੱਦਾਂ ਹੋਇਆ, ਪਹਿਲਾਂ ਤੁਹਾਨੂੰ ਪੁੱਛੂੰਗੀ ਫਿਰ ਓਬਵੀਅਸਲੀ ਇਹ ਸਵਾਲ ਮੇਰਾ ਰਘਬੀਰ ਤੋਂ ਹੈਗਾ ਕਿ ਜਦੋਂ ਤੁਸੀਂ ਕਰੈਕਟਰ ਕਰਨ ਲੱਗਦੇ ਹੋ ਤੁਸੀਂ ਜਾ ਕੇ ਵੇਖਦੇ ਹੋ ਕਿ ਯਾਰ ਜਿਹੜਾ ਮੈਂ ਕਰੈਕਟਰ ਕਰਨ ਲੱਗਾ ਮੈਨੂੰ ਕਿਤੇ ਮਿਲੇ, ਇੱਦਾਂ ਦਾ ਕਰੈਕਟਰ ਜਾਂ ਥੋੜ੍ਹੀ ਜਿਹੀ ਰਿਜ਼ੈਂਬਲੈਂਸ ਹੋਵੇ, ਤੁਸੀਂ ਜਾ ਕੇ ਲੋਕਾਂ ਦੇ ਵਿੱਚ ਬਹਿੰਦੇ ਹੋ, ਟਰਾਈ ਕਰਦੇ ਹੋ ਉੱਦਾਂ ਦਾ ਕਰੈਕਟਰ ਲੱਭਣ ਦੀ, ਵੇਖਦੇ ਹੋ ਕਿ ਇਹ ਕਿੱਦਾਂ ਚੱਲ ਰਿਹਾ, ਜੈਸਟਿਸ ਕਿਵੇਂ ਇਹਦੇ ਜਾ ਰਹੇ ਨੇ, ਕਿਵੇਂ ਚੱਲਦਾ ਹੈ, ਕਿਵੇਂ ਇਹਦੀ ਗੱਲਬਾਤ ਕਰਨ ਦਾ ਸਟਾਈਲ ਹੈ, ਇਹ ਚੀਜ਼ਾਂ ਵੀ ਕਰਦੇ ਹੋ? ਮੈਂ ਬਹੁਤਾ ਮੈਥਡ ਐਕਟਰ ਤਾਂ ਨਹੀਂ ਹੈ ਜੀ, ਮੈਂ ਉਸ ਗੱਲ ਨੂੰ ਮੈਂ ਜੋ ਮੈਂ ਕਰਦਾ ਨਹੀਂ ਮੈਂ ਡਿਨਾਈ ਕਰੂੰਗਾ, ਮੈਂ ਨਹੀਂ ਕਰਦਾ ਇਹ, ਪਰ ਮੈਂ ਸਿਨੇਮਾ ਦੇਖਿਆ ਬਹੁਤ ਹੈਗਾ ਤਾਂ ਕਿਤੇ ਨਾ ਕਿਤੇ ਤੁਹਾਡੇ ਦਿਮਾਗ 'ਚ ਰੈਫਰੈਂਸ ਪਈ ਹੁੰਦੀ ਹੈ ਵੀ ਯਾਰ ਮੈਂ ਫਲਾਨੀ ਫਿਲਮ 'ਚ ਦੇਖਿਆ ਸੀ ਉਹ ਬੜਾ ਵਧੀਆ ਕੀਤਾ ਸੀ ਉਹਨੇ, ਹੈ ਨਾ, ਮੈਂ ਕੀ ਕਰ ਸਕਦਾ ਇਹ 'ਚ ਨਵਾਂ, ਹੈ ਨਾ, ਤਾਂ ਮੈਂ ਥੋੜ੍ਹਾ ਜਿਹਾ ਮੈਥਡ ਤੋਂ ਸਾਈਡ 'ਤੇ ਹੈਗਾ, ਮੈਂ ਥੋੜ੍ਹਾ ਓਰੀਜਨਲ ਪਲੇ ਕਰਨ ਦੀ ਕੋਸ਼ਿਸ਼ ਕਰਦਾ ਜਿਵੇਂ ਦਾ ਮੈਨੂੰ ਮਹਿਸੂਸ ਹੁੰਦਾ ਹੈਗਾ ਉੱਦਾਂ ਦਾ ਓਰੀਜਨਲ ਮਤਲਬ, ਅਤੇ ਉਹਦੇ 'ਚ ਮੈਂ ਹਮੇਸ਼ਾ ਹੀ ਮਤਲਬ ਕੋਈ ਵੀ ਕਰੈਕਟਰ ਹੁੰਦਾ ਤਾਂ ਮੈਂ
ਥੋੜ੍ਹਾ ਹੀ ਵਰਕਆਊਟ ਕਰਦਾ ਹੁੰਦਾ ਉਹ 'ਤੇ ਵੀ ਮੈਨੂੰ ਕੁਛ ਤਾਂ ਇਹ ਵੀ ਹੈ ਵੀ ਜਿਹੜੀ ਪਹਿਲਾ ਸਟੈਪ ਹੁੰਦਾ ਉਹ ਵਾਕਈ ਓਬਜ਼ਰਵੇਸ਼ਨ ਹੁੰਦੀ ਹੈ ਹੈ ਨਾ ਤੁਹਾਡੀ, ਤੁਹਾਡੇ ਪਹਿਲਾਂ ਕੀ ਦਿਮਾਗ 'ਚ ਆਇਆ ਪੜ੍ਹਦੇ ਸਾਰ ਤੁਹਾਨੂੰ ਹੈ ਨਾ, ਅੱਧ ਪਚੱਧ ਤੁਹਾਡਾ ਉਹੀ ਹੁੰਦਾ ਬੇਸਿਕਲੀ ਹੈ ਨਾ, ਕਿਉਂਕਿ ਇੰਨਾ ਕੁ ਤਾਂ ਤੁਹਾਡਾ ਮਾਇੰਡ ਤੁਹਾਨੂੰ ਮੈਸੇਜ ਦੇ ਹੀ ਦਿੰਦਾ ਵੀ ਇੱਦਾਂ ਦਾ ਹੈਗਾ, ਤਾਂ ਥੋੜ੍ਹਾ ਰਹਿੰਦਾ ਉਹਨਾਂ ਦਾ ਸਟਾਈਲ ਆ ਜਿਹੜਾ ਇਹ ਉਹ ਚੀਜ਼ਾਂ ਉਹ ਵਰਕਆਊਟ ਕਰਦੇ ਕਰਦੇ ਜਦੋਂ ਤੁਸੀਂ ਡਾਇਰੈਕਟਰ ਨਾਲ ਡਿਸਕਸ ਕਰਦੇ ਹੋ ਰਾਈਟਰ ਨਾਲ ਡਿਸਕਸ ਕਰਦੇ ਹੋ ਆਟੋਮੈਟਿਕਲੀ ਹੋ ਹੀ ਜਾਂਦਾ ਉਹਨਾਂ ਤਾਂ। ਰਘਬੀਰ ਜਦੋਂ ਤੁਹਾਨੂੰ ਕੋਈ ਕਰੈਕਟਰ ਮਿਲਦਾ ਉਸ ਵੇਲੇ ਸਭ ਤੋਂ ਪਹਿਲੀ ਚੀਜ਼ ਕੀ ਆਉਂਦੀ ਹੈ ਦਿਮਾਗ ਦੇ ਵਿੱਚ ਕਿ ਮੈਂ ਆਪਣੇ ਆਪ ਨਾਲ ਪਹਿਲੇ ਗੱਲਾਂ ਕਰਾਂ ਕਿ ਇਹ ਕਰੈਕਟਰ ਮੈਂ ਕਿਸ ਤਰ੍ਹਾਂ ਕਰੂੰਗਾ, ਮੈਂ ਆਪਣੀ ਇਹਦੇ ਵਿੱਚ ਅਲੱਗ ਓਬਵੀਅਸਲੀ ਪਾਊਂਗਾ ਹੈ ਨਾ, ਰਾਦਰ ਦੈਨ ਕਿ ਮੈਂ ਕਿਤੇ ਹੋਰ ਜਾ ਕੇ ਓਬਜ਼ਰਵ ਕਰਾਂ ਕਿ ਯਾਰ ਉਹ ਇਸ ਤਰ੍ਹਾਂ ਦਾ ਬੰਦਾ ਹੋਊਗਾ, ਜੇ ਉਹ ਇਹ ਕੰਮ ਕਰਦਾ ਹੈ ਤਾਂ ਇਸ ਤਰ੍ਹਾਂ ਚੱਲਦਾ ਹੋਊਗਾ, ਇਹ ਚੀਜ਼ਾਂ ਹੁੰਦੀਆਂ ਕਿ ਤੁਹਾਨੂੰ ਲੱਗਦਾ ਕਿ ਮੈਂ ਪਹਿਲੇ ਆਪਣੇ ਆਪ ਨਾਲ ਜੋ ਮੇਰੀ ਡਿਸਕਸ਼ਨ ਹੈ ਉਹ ਚੱਲੇਗੀ ਮੇਰੇ ਕਰੈਕਟਰ ਦੇ ਵਿੱਚ। ਪਹਿਲੀ ਗੱਲ ਤਾਂ ਮੈਨੂੰ ਇਹ ਹੁੰਦਾ ਵੀ ਜਦੋਂ ਮੈਨੂੰ ਕਰੈਕਟਰ ਸੁਣਾਇਆ ਜਾਂਦਾ ਡਾਇਰੈਕਟਰ ਦੱਸਦਾ ਜੋ, ਮੈਂ ਉਹਨਾਂ ਨੂੰ ਸੁਣਦਾ ਹੁੰਦਾ ਵੀ ਇਹ ਇਹ ਕਿਹੜੇ ਮਤਲਬ ਰਸ ਜੇ ਨਾਲ ਸੁਣਾ ਰਹੇ ਨੇ ਮੇਰੇ ਕਰੈਕਟਰ ਨੂੰ, ਕਿਵੇਂ ਕਿਹੜੇ ਕਿਸ ਕਿਸ ਮੂਮੈਂਟ 'ਤੇ ਆ ਕੇ ਐਕਸਾਈਟਮੈਂਟ ਜੀ ਦੇ ਰਹੇ ਨੇ ਵੀ ਇੱਥੇ ਨਾ ਪਰ ਜਦੋਂ ਉਹਨੇ ਆਉਣਾ ਵੀ ਜਿਹੜਾ ਜੋ ਜਦੋਂ ਉਹਨੇ ਆਉਣਾ ਵੀ ਮੈਂ ਇੱਥੇ ਆ ਕੇ ਇਹਨੂੰ ਇਹ ਰਸ ਦੇਣਾ ਬਾਬੇ ਵੀ ਜਿੱਥੇ ਜਦੋਂ ਨੇ। ਦੂਜੀ ਗੱਲ ਇਹ ਹੈ ਵੀ ਫਿਰ ਜਦੋਂ ਜਿੱਦਾਂ ਦੇ ਕਰੈਕਟਰ ਜਦੋਂ ਆ ਜਾਂਦਾ ਮੇਰੇ ਕੋਲ ਮੈਂ ਪੜ੍ਹਦਾ ਜਾਂ ਜੇ ਜੇ ਨਹੀਂ ਵੀ ਸਕ੍ਰਿਪਟ ਹੁੰਦੀ ਤਾਂ ਮੈਂ ਮੇਰੇ ਦਿਮਾਗ 'ਚ ਚੀਜ਼ਾਂ ਚੱਲ ਲੱਗਦੀਆਂ, ਮੈਨੂੰ ਇਹ ਲੱਗਦਾ ਮੇਰੇ ਕੋਲ ਆਪਣੀ ਲਾਇਬ੍ਰੇਰੀ ਬਹੁਤ ਹੈ ਜੀ, ਮੈਂ ਹਜੇ ਜਿੰਨੇ ਵੀ ਕਰੈਕਟਰ ਕਰਨੇ ਆ ਮੇਰੇ ਕੋਲ ਬਹੁਤ ਕਰੈਕਟਰ ਪਏ, ਮੈਂ ਹਜੇ 5% ਵੀ ਨਹੀਂ ਕੀਤਾ ਵਾ। ਅੱਛਾ ਹਾਂ, ਮੈਂ ਬਹੁਤ ਕਰੈਕਟਰ ਨੇ। ਅਤੇ ਦੂਜੀ ਗੱਲ ਇਹ ਹੈ ਵੀ ਜਿਵੇਂ ਆਪਾਂ ਕਹਿੰਦੇ ਵੀ ਤੁਸੀਂ ਭੀੜ 'ਚ ਜਾ ਕੇ ਜਾਂ ਹੋਰ, ਉਹ ਆਪਦੀ ਵੈਸੇ ਹੀ ਕੋਸ਼ਿਸ਼ ਰਹਿੰਦੇ ਜਿਵੇਂ ਰਾਜ ਬਾਈ ਵੀ ਆ ਕੇ ਕਦੇ ਅਸੀਂ ਚਾਹ ਪੀਣ ਬਾ ਕੇ ਖੋਖੇ ਦੇ, ਜਦ ਉਹ ਤੁਸੀਂ ਇਹ ਨਹੀਂ ਹੈਗਾ ਵੀ ਤੁਸੀਂ ਚਾਹ ਦਾ ਸਵਾਦ ਲੈਣਗੇ, ਉੱਥੇ ਜਿਹੜਾ ਮਾਹੌਲ ਆ ਨਾ ਤੁਸੀਂ ਉਹ ਵੇਖਣਗੇ ਉਹਦੇ ਵਿੱਚ ਚੀਜ਼ਾਂ ਹੈ ਨਾ, ਕਦੇ ਅਸੀਂ ਉਹ ਤਾਂ ਕੈਫੇ ਵੀ ਬਹਿ ਨੇ ਸਾਰਾ ਕੁਛ, ਪਰ ਮੈਂ ਬਹੁਤ ਐਂ ਜਾਂਦਾ ਰਹਿਣਾ, ਪਰ ਇਹ ਨਹੀਂ ਹੈਗਾ ਵੀ ਮੈਂ ਫਿਲਮ ਲਈ ਜਾਂਦਾ, ਮੈਂ ਵੈਸੇ ਜਾਣਾ। ਇੰਨੇ ਨੈਗੇਟਿਵ ਕਰੈਕਟਰ ਤਾਂ ਵੈਸੇ ਵੀ ਆ ਰੋੜਾਂ ਤੇ ਫਿਰਦੇ ਨਹੀਂ ਸਾਡਾ ਮਤਲਬ ਫਿਰਦੇ। ਉਹ ਦੂਜੀ ਗੱਲ ਇਹ ਵੀ ਹਜੇ ਉਦਾਂ ਦੀ ਕੋਈ ਹਜੇ ਫਿਲਮ ਨਾ ਕੀਤੀ ਹੈ ਨਾ ਹਜੇ ਉਦਾਂ ਦੀ ਆਈ ਹੈ ਵੀ ਤੁਸੀਂ ਮੈਥਡ 'ਚ ਆ ਕੇ ਉਹਨੂੰ ਪ੍ਰੋਪਰ ਅਡਾਪਟ ਕਰਕੇ ਉਹਨੂੰ ਕਰੋ। ਉਹ ਚੀਜ਼ਾਂ ਜਿੰਨੀਆਂ ਆ ਰਹੀਆਂ ਨੇ ਜਦੋਂ ਦੱਸਦੇ ਹਾਂ ਅਸੀਂ ਆਪਣੇ ਕਰਾਫਟ ਰਾਹੀਂ ਜਿੰਨਾ ਉੱਥੇ ਫੁੱਲ ਬੂਟੀਆਂ ਪਾ ਸਕਦੇ ਹਾਂ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਮੇਰਾ ਇਹ ਹੁੰਦਾ ਕਿ ਬਸ ਵੀ ਕਰੈਕਟਰ ਜਿਹੜਾ ਮੇਰਾ ਆਇਆ ਇਹਦੀ ਜਿਹੜੀ ਇਹਦਾ ਵਿਸ਼ਾ ਹੈਗਾ ਕਰੈਕਟਰ ਦਾ ਜਿਹੜੀ ਉਹਦੀ ਮੇਨ ਲੇਅਰ ਆ ਉਹ ਡਾਇਰੈਕਟਰ ਨੂੰ ਜੋ ਚਾਹੀਦੀ ਹੈ ਮੈਂ ਉਹ ਦੇ ਕੇ ਉਹਦੇ ਆਲੇ ਦੁਆਲੇ ਜੋ ਲੇਅਰਾਂ ਦੇ ਕੇ ਉਹਨੂੰ ਖੂਬਸੂਰਤ ਬਣਾ ਸਕਦਾ ਮੈਂ ਉਹ ਕੋਸ਼ਿਸ਼ ਕਰ ਲੈਂਦਾ ਜਿਹਦਾ ਸਵਾਦ ਆਵੇ। ਜਿਵੇਂ ਸੀਟੀ ਆ, ਸੀਟੀ ਨਾਲ ਸੀਟੀ ਕ੍ਰਿਮੀਨਲ ਹੈ, ਸੀਟੀ ਗੰਦਾ ਹੈ ਪਰ ਤੁਹਾਨੂੰ ਪਿਆਰ ਹੋਊਗਾ, ਮੇਰੀ ਇਹ ਕੋਸ਼ਿਸ਼ ਸੀਗੀ ਬਸ ਮੇਰਾ ਕਰਾਫਟ ਉੱਥੇ ਜਾ ਕੇ ਗੱਲ ਕਰੇ ਹਨਾ ਉਸ ਕਰੈਕਟਰ ਦੀ, ਤਾਂ ਉਹ ਮੇਰੇ ਖਿਆਲ ਚ ਆਪਾਂ ਕਾਮਯਾਬ ਵੀ ਹੋਏ ਹਾਂ ਸ਼ਾਇਦ ਹਨਾ। ਤਾਂ ਮੈਨੂੰ ਬਸ ਇਹੀ ਕੋਸ਼ਿਸ਼ ਰਹਿੰਦੀ ਹੈ ਮੇਰੀ ਕਿ ਕਰੈਕਟਰ ਜਿਹੜਾ ਹੈਗਾ ਉਹ ਦਿਲਾਂ ਚ ਜਿਉਂਦਾ ਰਹੇ ਵੀ ਸੀਟੀ ਮਾਸਟਰ ਮੇਰਾ ਤਾਂ ਕੰਮ ਹੀ ਨੀ ਸੀਟੀਆਂ ਮਾਰਨਾ, ਮੇਰਾ ਕੰਮ ਸੀਟੀਆਂ ਪਾਉਣਾ ਹੈਗਾ। ਨਹੀਂ ਬਹੁਤ ਸੋਹਣਾ ਕੀਤਾ ਬਾਈ ਹੋਰਾਂ ਨੇ ਕੰਮ, ਬਹੁਤ ਘੈਂਟ, ਖਾਸ ਕਰ ਜਿਹੜਾ ਗੇਜੇ ਬਾਈ ਹੋਰਾਂ ਨਾਲ ਬਾਈ ਹੋਰਾਂ ਦਾ ਸੀਕਵਲ ਦਾ ਕਮਾਲ। ਤੇ ਜਦੋਂ ਸੀਟੀ ਦਾ ਕਰੈਕਟਰ ਮਿਲਿਆ ਸੀਟੀ ਮਾਰੀ, ਇਹ ਦੱਸੋ ਕਿ ਸਭ ਤੋਂ ਪਹਿਲੇ ਲਾਈਵ ਦੇ ਵਿੱਚ ਯਾਦ ਹੈ ਕਦੋਂ ਸੀਟੀ ਮਾਰੀ ਸੀ ਔਰ ਕਿੱਥੇ ਮਾਰੀ ਸੀ? ਹਾਂ ਰੋਜ਼ ਮਾਰਦਾ ਮੈਂ ਜਦੋਂ ਨਹਾਉਣਾ ਹੁੰਦਾ ਖਾਸ ਕਰ, ਉਦਾਂ ਨਹੀਂ ਮਾਰੀ ਕਿਸੇ ਲਈ ਨਹੀਂ ਮਾਰੀ, ਕਿਸੇ ਲਈ ਨਹੀਂ ਮਾਰੀ, ਕੁੜੀ ਲਈ ਨਹੀਂ ਮਾਰੀ, ਉਦਾਂ ਨਹੀਂ ਆਇਆ ਉਹ ਸਾਡੇ ਕਰੈਕਟਰ ਹੀ ਹੈ ਨਹੀਂ, ਉਹ ਸਾਨੂੰ ਮਾਰਨ ਦੀ ਲੋੜ ਵੀ ਨਹੀਂ ਪੈਂਦੀ ਸੀ ਪਹਿਲਾਂ, ਕਿਉਂਕਿ ਮੈਂ ਇੰਨਾ ਮਤਲਬ ਲਵੇਬਲ ਹੁੰਦਾ ਸੀਗਾ ਕਾਲਜ 'ਚ ਵੀ ਯੂਨੀਵਰਸਿਟੀ 'ਚ ਵੀ ਵੀ ਮੈਡਮਾਂ ਚੱਕ ਕੇ ਲੈ ਜਾਂਦੀਆਂ ਜਵਾਕ ਸੀਗਾ ਇਹ ਮੈਡਮਾਂ ਦਾ ਗਾਣਾ ਚੱਕ ਲੈ ਪਰ ਮੈਂ ਵਧੀਆ ਹੀ ਮੈਨੂੰ ਮੈਨੂੰ ਪਿਆਰ ਕਰਦਾ ਸਰ ਲਵੇਬਲ ਜਿਹੜਾ ਉਹ ਨਾ ਇੱਕ
ਛੇੜਛੜੀ ਵਾਲਾ ਕੰਮ ਕਦੇ ਹੋਇਆ ਨਹੀਂ। ਇਸ਼ਕ ਕਰਿਆਂਗੇ ਕਦੇ? ਅਜੇ ਤਾਂ ਕੀਤਾ ਨਹੀਂ। ਨਾ ਇਹ ਤਾਂ ਝੂਠ ਆ। ਨਹੀਂ ਸੱਚੀ ਨਹੀਂ ਕੀਤਾ, ਮੇਰਾ ਇਸ਼ਕ ਦਾ ਤੁਹਾਨੂੰ ਦਿਖ ਰਿਹਾ ਹੈਗਾ ਕੰਮ ਨਾਲ ਤਾਂ ਹੈ ਤੁਹਾਡਾ, ਹੈ ਨਾ? ਬਟ ਉਦਾਂ ਨਹੀਂ, ਮੈਨੂੰ ਹੋਇਆ ਨਹੀਂ ਜੀ ਭਾਲ ਚ। ਤੁਹਾਨੂੰ ਪਾਸ ਬਹੁਤ ਏਜ ਹੋ ਗਈ, ਬਟ ਇੱਕ ਵਾਰ ਤਾਂ ਇਨਸਾਨ ਨੂੰ ਪਿਆਰ ਹੁੰਦਾ ਹੀ, ਇੰਨੀ ਉਮਰ ਤੱਕ ਤਾਂ ਇੱਕ ਵਾਰ ਤਾਂ ਹੁੰਦਾ ਹੀ ਆ। ਅਸਲ ਵਿੱਚ ਚੱਕਰ ਪਤਾ ਕੀ ਹੈ, ਰੋਟੀ ਦੇ ਲਾਲੇ ਪਏ ਸੀਗੇ ਜੀ, ਮਤਲਬ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਸੀ, ਉੱਤੇ ਧਿਆਨ ਹੀ ਨਹੀਂ ਗਿਆ। ਆਇਆ ਬਹੁਤ ਇਸ਼ਕ ਤਾਂ ਮੈਨੂੰ ਤਾਂ ਇਸ਼ਕ ਬਹੁਤ ਨੇ ਕੀਤਾ। ਆਏ ਲੈਟਰ ਲੂਟਰ ਆਏ, ਮੈਸੇਜ ਵਗੈਰਾ ਵੀ? ਲੈਟਰ ਵਾਲੇ ਟਾਈਮ 'ਚ ਤਾਂ ਨਹੀਂ ਸੀ, ਮੈਂ ਤਾਂ ਹੁਣ ਵਾਲੇ ਉਹ ਤਾਂ ਬੜੇ ਪੁਰਾਣੇ, ਤਾਂ ਪ੍ਰਿੰਸੀ ਬਾਈ ਨੇ ਲੈਟਰ ਵਾਲੇ ਤਾਂ ਛੋਟੇ ਹੀ ਆ ਜੀ, ਪਰ ਆ ਵੀ ਹਾਂ ਇਜ਼ਹਾਰ ਹੋਏ ਨੇ ਮੈਨੂੰ ਬਹੁਤ, ਪਰ ਮੈਂ ਉਹਨਾਂ ਨੂੰ ਨਾਈਸਲੀ ਕਹਿੰਦਾ ਸੀ ਯਾਰ ਵੀ ਮੈਂ ਹਜੇ ਨਹੀਂ, ਹਜੇ ਪੈਸਾ ਮੇਰਾ ਫੋਕਸ ਕਿਤੇ ਹੋਰ ਹੈ। ਰਾਜ ਦਾ ਵੀ ਇਹੀ ਸੁਭਾਅ ਹੈ ਕਿ ਮੈਂ ਅਗਲੇ ਇੰਟਰਵਿਊ 'ਚ ਮੈਂ ਬੋਲੀ ਮੈਂ ਇਕੱਲੇ ਬੈਠੂੰਗਾ, ਮੈਂ ਬੋਲੀ ਮਸਾ ਦਿੰਦਾ। ਬਟ ਨਹੀਂ ਫਿਰ ਵੀ ਇੱਕ ਇੱਕ ਆਰਟਿਸਟ ਇੱਕ ਐਕਟਰ ਹੈ ਨਾ, ਆਪਣੀ ਦਿਲ ਦੀ ਗੱਲ ਤਾਂ ਖੁੱਲ੍ਹ ਕੇ ਕਹਿੰਦਾ, ਜੇ ਕੋਈ ਪੁੱਛ ਰਿਹਾ ਫਿਰ ਤਾਂ ਦੱਸਣਾ ਚਾਹੀਦਾ। ਮੈਨੂੰ ਲੱਗਦਾ ਵੀ ਜੇ ਐਕਟਰ ਨੇ ਕਿੰਨਾ ਬਲਸ਼ ਕਰ ਰਿਹਾ, ਪਲੀਜ਼ ਕੈਮਰਾਮੈਨ ਫੋਕਸ। ਮੈਨੂੰ ਲੱਗਦਾ ਉਹਨੇ ਹਰੇਕ ਤਰ੍ਹਾਂ ਦਾ ਇਮੋਸ਼ਨ ਸਕਰੀਨ 'ਤੇ ਜਿਉਣਾ ਹੁੰਦਾ ਗਾ ਐਕਟਰ ਨੇ, ਹੈ ਨਾ? ਤਾਂ ਡੈਫੀਨੇਟਲੀ ਹਰ ਤਰ੍ਹਾਂ ਦਾ ਇਮੋਸ਼ਨ ਉਹ ਆਬਵੀਅਸਲੀ ਲਾਈਫ 'ਚ ਫੀਲ ਕਰਦਾ ਜਿਉਂਦਾ ਗਾ। ਤਾਂ ਡੈਫੀਨੇਟਲੀ ਇਸ਼ਕ ਤਾਂ ਬਹੁਤ ਮੇਨ ਪਾਰਟ ਆ ਨਾ ਲਾਈਫ ਦਾ, ਹੈ ਨਾ? ਮੈਂ ਵੀ ਰੋਮਾਂਟਿਕ ਫਿਲਮ ਕਰੂੰਗਾ ਸਾਈਨ ਨਾ ਫਿਰ, ਉਦੋਂ ਪਹਿਲਾਂ ਰਿਹਾ ਸੀ। ਐਕਚੁਅਲੀ ਮੈਂ ਸਹੀ ਮਾਇਨੇ 'ਚ ਬੋਲੀ ਰੋਮਾਂਸ ਆ ਜਿਹੜਾ ਉਹ ਡ੍ਰੀਮਲੈਂਡ 'ਚ ਮੈਨੂੰ ਕਰਨ ਨੂੰ ਮਿਲਿਆ, ਮੈਨੂੰ ਉਦੋਂ ਲਾਈ ਰੋਣੀ ਨਹੀਂ ਸੀ ਮਿਲਦੀ, ਜੇ ਮਿਲਦੀ ਸੀ ਤਾਂ ਦੂਰੋਂ ਦੂਰੋਂ ਤਾਂ ਮੈਂ ਉਹਦੇ ਸੈਕਿੰਡ ਪਾਰਟ 'ਚ ਨਾ ਉਹਨੂੰ ਇਸ਼ਕ ਨੂੰ ਹੋਰ ਲੈਵਲ 'ਤੇ ਲੈ ਕੇ ਜਾਊਂਗਾ। ਅਤੇ ਮੈਨੂੰ ਬਹੁਤ ਵਧੀਆ ਲੱਗਦਾ, ਮਤਲਬ ਆਸ਼ਕ ਪਲੇ ਕਰਨਾ। ਮੈਂ ਗੱਲ ਕਹਿੰਦਾ ਹੁੰਦਾ ਹਮੇਸ਼ਾ ਵੀ ਜਦੋਂ ਫਿਲਮਾਂ ਦੇ ਵਿੱਚ ਗਰਲਫ੍ਰੈਂਡ ਬੋਏਫ੍ਰੈਂਡ ਆਪਸ ਦੇ ਵਿੱਚ ਗੱਲ ਕਰਦੇ ਆ, ਦੋ ਪਿਆਰ ਕਰਨ ਵਾਲੇ ਲੋਕ ਆਪਸ 'ਚ ਗੱਲ ਕਰਦੇ ਆ, ਤਾਂ ਜ਼ਿਆਦਾਤਰ ਸਾਡੀਆਂ ਫਿਲਮਾਂ 'ਚ ਉਹ ਨਾ ਯਾਰ ਯਾਰ ਕਹਿ ਕੇ ਜਿਹਨੂੰ ਗੱਲ ਕਰ ਰਹੇ ਹੁੰਦੇ, ਨਹੀਂ ਯਾਰ ਮੈਂ ਨਹੀਂ ਜਾਣਾ ਯਾਰ, ਹੈ ਨਾ? ਕਮਾਉਂਦੇ ਯਾਰ ਇਸ਼ਕ ਹੈ, ਤੁਸੀਂ ਐਂ ਕਿਵੇਂ ਮਤਲਬ ਬੁਲਾਉਣ 'ਚ ਵੀ ਤੁਹਾਡੇ ਇਸ਼ਕ ਹੋਣਾ ਚਾਹੀਦਾ, ਹੈ ਨਾ? ਉਹਨੂੰ ਦੇਖਣ 'ਚ ਇਸ਼ਕ ਹੋਣਾ ਚਾਹੀਦਾ, ਇਸ਼ਕ ਤਾਂ ਹੁੰਦਾ ਹੀ ਹੈ। ਮਤਲਬ ਉਹ ਇੱਕ ਅਲੱਗ ਲੈਵਲ ਵਾਲਾ ਇਸ਼ਕ, ਜਿਹੜਾ ਪਾਗਲਪਨ ਵੀ ਹੁੰਦਾ ਹੈ ਇਸ਼ਕ ਦੇ ਵਿੱਚ, ਉਸ ਤਰ੍ਹਾਂ ਦਾ ਇਸ਼ਕ। ਮੈਨੂੰ ਨਾ ਸਵਾਲ ਉਦਾਂ ਹੀ ਲੱਗਣ ਲੱਗ ਗਿਆ ਜਿਵੇਂ ਸ਼ਿਵ ਕੁਮਾਰ ਜੀ ਨੂੰ ਪੁੱਛਦੇ, ਕਭੀ ਇਸ਼ਕ ਹੋਇਆ ਤੁਸੀਂ ਸੋਨੇ ਦੀ ਗੱਲ ਕੀਤੀ ਸੀ, ਹੈਨਾ? ਜਦੋਂ ਮਾਂ ਫਿਲਮ ਰਿਲੀਜ਼ ਹੋਈ ਤੁਹਾਡੇ ਮਦਰ ਆਏ ਸੀ, ਆਪਾਂ ਉਹਨਾਂ ਨਾਲ ਵੀ ਗੱਲ ਕੀਤੀ ਸੀ, ਹੈਨਾ? ਤੇ ਤੁਹਾਡੀ ਓਬਵੀਅਸਲੀ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਪੇਰੈਂਟਸ ਦੀ ਇੱਕ ਵੱਖਰੀ ਥਾਂ ਹੁੰਦੀ ਜਿਹੜੀ ਕੋਈ ਨਹੀਂ ਲੈ ਸਕਦਾ, ਹੈ ਨਾ? ਤੁਹਾਡੇ ਲਈ ਤੁਹਾਡੀ ਮਾਂ ਤੁਹਾਡਾ ਰੱਬ ਹੈ, ਤੁਸੀਂ ਮੈਨੂੰ ਲੱਗਦਾ ਨੰਬਰ ਵੀ ਉਹਨਾਂ ਦਾ ਮਾਂ ਦੇ ਨਾਮ ਰੱਬ ਦੇ ਕੀਤਾ ਹੈ ਸੇਵ, ਹੈ ਨਾ? ਅਤੇ ਜਦੋਂ ਉਹ ਫਿਲਮ ਉਹਨਾਂ ਨੇ ਵੇਖੀ ਸੀ, ਓਬਵੀਅਸਲੀ ਉਹ ਇਮੋਸ਼ਨਲ ਹੋਏ ਸੀ, ਹੈ ਨਾ, ਕਿ ਮੇਰੇ ਪੁੱਤ ਨਾਲ ਐਂਡ ਦੇ ਵਿੱਚ ਜੋ ਹੁੰਦਾ, ਹੈ ਨਾ? ਹੁਣ ਜਿਹੜੀ ਇਹ ਵਾਰਨਿੰਗ 2 ਆ ਰਹੀ ਹੈ, ਇਹ ਵੀ ਦਿਖਾਉਣ ਦਾ ਹੈ ਇਰਾਦਾ, ਜਾਂ ਫਿਰ ਜ਼ਿਲ੍ਹਾ ਸੰਗਰੂਰ ਵਰਗੀਆਂ ਕ੍ਰਿਮੀਨਲ ਵਰਗੀਆਂ ਫਿਲਮਾਂ ਉਹਨਾਂ ਨੂੰ ਨਹੀਂ ਦੇਖਣ ਦਿੰਦੇ ਤੁਸੀਂ? ਉਹ ਅਸਲ ਮੈਂ ਕੀ ਆ ਵੀ ਜਿਵੇਂ ਮਾਂ ਫਿਲਮ ਆ ਗਈ, ਹੈ ਨਾ, ਜਾਂ ਜਿਹੜੀਆਂ ਇੱਦਾਂ ਨੇ ਉਹ ਆਪ ਕਹਿਣ ਦੇ ਮੈਂ ਦੇਖਣੀ ਆ। ਹਾਂ ਉਹ ਜਿਵੇਂ ਹੁਣ ਇਹਦੇ ਵਿੱਚ ਜਿਵੇਂ ਪੋਸਟਰ ਆ ਉਹ 'ਚ ਪਛਤਾਵਾ ਜਾ ਰਿਹਾ, ਅੱਛਾ ਪੁੱਤੇ ਤਾਂ ਫਿਰ ਲੜਾਈ ਪੜ੍ਹਾਈ ਵਾਲੀ ਹੋਊਗੀ, ਹੈ ਨਾ? ਮੈਂ ਹਾਂ ਚਲ ਇਹ ਤਾਂ ਫਿਰ ਤੁਸੀਂ ਦੇਖ ਲਿਓ। ਅੱਛਾ ਉਹਨਾਂ ਨੂੰ ਹਮੇਸ਼ਾ ਜਿੱਦਾਂ
ਸੋਹਣੇ ਵਰਗੇ ਕਰੈਕਟਰ ਪਸੰਦ ਹੈ ਨਾ, ਹਾਂ ਉਹ ਪਸੰਦ ਨੇ ਕੁਛ, ਉਹ ਮੈਨੂੰ ਵੀ ਸੀਗਾ ਕਿ ਮਾਂ ਫਿਲਮਾਂ ਦਾ, ਮੈਂ ਆਪਣੀ ਮਾਂ ਨੂੰ ਹਨਾ ਜਿਹਨਾਂ ਨੇ ਸਾਰੀ ਉਮਰ ਸਿਨੇਮਾ ਨਹੀਂ ਦੇਖਿਆ ਜਾ ਕੇ ਵੀ ਮੈਂ ਉਹਨਾਂ ਨਾਲ ਬਹਿ ਕੇ ਦੇਖਾਂ ਫਿਲਮਾਂ, ਉਹ ਮੈਂ ਇਮੋਸ਼ਨਲੀ ਆਪ ਉਹਨਾਂ ਨਾਲ ਇੰਨਾ ਜੁੜਿਆ ਹੋਇਆ ਤਾਂ ਕਰਕੇ ਉਹ ਸੀਗਾ। ਉੱਦਾਂ ਉਹ ਮੇਰੀਆਂ ਫਿਲਮਾਂ, ਮੇਰੀਆਂ ਫਿਲਮਾਂ ਇਹਨਾਂ ਨੇ ਬਹੁਤ ਘੱਟ ਦੇਖੀਆਂ ਨੇ ਉੱਦਾਂ ਵੀ, ਅੱਛਾ ਬਹੁਤ ਘੱਟ ਦੇਖੀਆਂ ਨੇ। ਹਾਂ ਬਾਕੀਆਂ ਦੀ ਫਿਲਮਾਂ ਤਾਂ ਕਹਿ ਨਹੀਂ ਸਕਦੇ ਪਰ ਤੁਹਾਡੀਆਂ ਵੀ ਘੱਟ, ਉਹ ਘੱਟ ਦੇਖਦੇ, ਘੱਟ ਹੀ ਦੇਖਦੇ ਹਾਂ। ਸੋ ਹੁਣ ਤੁਸੀਂ ਘਰ ਵੀ ਆਪਣਾ ਨਵਾਂ ਬਣਾ ਰਹੇ ਹੋ ਨਾ, ਕੰਗ੍ਰੈਚੁਲੇਸ਼ਨਸ ਉਹਦੇ ਲਈ। ਥੈਂਕ ਯੂ ਜੀ, ਸ਼ੁਕਰੀਆ ਮਿਹਰਬਾਨੀ। ਇਹ ਸਭ ਤੋਂ ਮੈਨੂੰ ਲੱਗਦਾ ਕਿ ਜਿਹੜਾ ਸੁਪਨਾ ਹੁੰਦਾ ਸਭ ਤੋਂ ਪਹਿਲਾਂ ਬੰਦਾ ਇਹੀ ਵੇਖਦਾ ਹੈ ਕਿ ਆਪਣੇ ਮਾਂ ਪਿਓ ਨੂੰ ਖੁਸ਼ ਰੱਖਣਾ, ਹਰ ਚੀਜ਼ ਲੈ ਕੇ ਦੇਣੀ ਹੈ ਤੇ ਆਪਣਾ ਇੱਕ ਘਰ ਹੋਵੇ। ਇਹ ਇੱਥੇ ਆਉਣ ਤੱਕ, ਇਸ ਮੁਕਾਮ ਤੱਕ ਪਹੁੰਚਣ 'ਚ ਵੀ ਤੁਹਾਨੂੰ ਬਹੁਤ ਇੱਕ ਵੇਟ ਵੀ ਕਰਨੀ ਪਈ, ਇੱਕ ਤੁਹਾਡੀ ਮਿਹਨਤ ਵੀ ਬਹੁਤ ਲੱਗੀ ਹੈ। ਹੁਣ ਜਦੋਂ ਘਰ ਬਣ ਰਿਹਾ, ਆਪ ਜਾਂਦੇ ਹੋ ਹਰ ਇੱਕ ਚੀਜ਼ ਵੇਖਣ ਕਿ ਕਿੱਦਾਂ ਬਣ ਰਿਹਾ ਰੀਝਾਂ ਨਾਲ, ਕਿਉਂਕਿ ਹਰ ਚੀਜ਼ ਬੰਦਾ ਜਾ ਕੇ ਕਰਦਾ ਕਿ ਹਾਂ ਮੇਰਾ ਘਰ ਹੈ ਤੇ ਮੈਨੂੰ ਹਰ ਰੀਝ ਦੇ ਨਾਲ ਬਣਾਊਂਗਾ। ਜੀ ਮੈਂ ਪਿੰਡੀ ਸੀਗਾ, ਮੈਂ ਮਿਲਦਾ ਹੋ ਗਿਆ 6 ਮਹੀਨੇ, 6 ਮਹੀਨਿਆਂ ਦੇ ਪਿੰਡੀਆਂ, 6 ਮਹੀਨਿਆਂ ਦੇ ਵਿੱਚ ਮੈਂ ਵਿੱਚ ਵਿੱਚ ਦੀ ਇੱਥੇ ਆਇਆ। ਅੱਛਾ, ਜਿਵੇਂ ਮੈਂ ਪਹਿਲਾਂ ਪਿੰਡਿਆਂ ਦਾ ਹੀ, ਤੇ ਜਿੰਨਾ ਟਾਈਮ ਇਸ ਵਾਰ ਮੈਂ ਪਿੰਡ ਰਿਹਾ ਕਦੇ ਵੀ ਨਹੀਂ ਰਿਹਾ, ਤੇ ਆਪ ਬੱਠਲ ਚੱਕੇ, ਰੋੜੀ ਕੁੱਟੀ, ਇੱਟਾਂ ਢੋਈਆਂ, ਸਾਰਾ ਮਜ਼ਾ ਲੈ ਕੇ, ਮਤਲਬ ਸਵਾਦ ਲੈ ਕੇ ਬਣਾਇਆ। ਸੋਰੀ ਕੰਮ ਵੀ ਨਹੀਂ ਮਾੜਾ ਕੀਤਾ ਤੂੰ ਬੋਲੀ ਹੈ ਨਾ, ਕੰਮ ਵੀ ਨਹੀਂ, ਮੈਂ ਕੰਮ ਫੜਿਆ ਵੀ ਨਹੀਂ, ਲਟਾਈਆਂ ਸੀ ਕੁਝ, ਸਿਰਫ ਇੱਕ ਹੀ ਘਰ, ਮੈਂ ਘਰ ਤੇ ਫੋਕਸ ਕਰਨਾ ਨਾ, ਵੀ ਉਹ ਕੰਮ ਕਰਕੇ ਮੈਂ ਕਰਿਆ, ਵੀ ਹਜੇ ਮੈਂ ਥੋੜਾ ਜਿਹਾ ਬ੍ਰੇਕ ਲੈਣਾ ਮੈਂ ਘਰ ਖੜ ਕੇ, ਕਿਉਂਕਿ ਫਾਦਰ ਸਾਹਿਬ ਹੁੰਦੇ ਤਾਂ ਆਪ ਬਣਾਉਂਦੇ ਹਨਾ, ਹੁਣ ਇਹ ਹੈ ਵੀ ਮੈਂ ਵੱਡਾ ਔਰ ਜਿਹੜੀਆਂ ਜਿਹੜੀਆਂ ਡੀਲ ਤੁਸੀਂ ਕਰਨੀਆਂ ਹੁੰਦੀਆਂ ਕੁਛ ਵੀ ਆ ਲਿਆਉਣਾ ਕਰਨਾ, ਔਰ ਇੱਕ ਆਪਦੇ ਮੌਜੂਦਗੀ 'ਚ ਤੁਸੀਂ ਚੀਜ਼ ਨੂੰ ਨਿਪਰੇ ਚਾੜਦੇ ਹੋ, ਤਾਂ ਮੈਨੂੰ ਮੈਨੂੰ ਕੁਛ ਇਹ ਸੀਗਾ ਵੀ ਆਪ ਕਰੀਏ ਕੰਮ। ਮੈਂ ਬਹੁਤ ਸੌਫਟ ਹਾਂ ਉੱਦਾਂ, ਮੈਥੋਂ ਕੰਮ ਕੰਮ ਵਾਲਾ ਮੇਰਾ ਬਾਹਲਾ ਐਡਾ ਹੈ ਨਹੀਂ, ਪਰ ਮੈਂ ਜਿੰਨਾ ਮੇਰੇ ਆਪਦੀ ਵਿੱਤ ਤੋਂ ਵੱਧ ਕੀਤਾ ਔਰ ਮੈਨੂੰ ਸਵਾਦ ਆਇਆ ਉਹਦੇ ਕਰਕੇ। ਉਸ ਘਰ ਦੇ ਵਿੱਚ ਤੁਹਾਡੇ ਵੀ ਮਿਹਨਤ ਪਸੀਨਾ ਜਿਹੜਾ ਕਹਿੰਦੇ ਆ ਇਨਸਾਨ ਕਿ ਮੇਰਾ ਵੀ ਲੱਗਿਆ ਹੋਇਆ ਹੈ ਨਾ, ਮਿਹਨਤ ਤਾਂ ਪੈਸੇ ਤਾਂ ਲਗਾਏ ਲਗਾਏ ਆ, ਪਰ ਇੱਕ ਹੁੰਦਾ ਨਾ ਇੱਕ ਚਾਅ ਹੁੰਦਾ ਕਿ ਆਹ ਮੇਰਾ ਘਰ ਹੈ, ਮੇਰਾ ਸੁਪਨਿਆਂ ਦਾ ਘਰ ਹੈ, ਉਹ ਜਿਹੜਾ ਤੁਹਾਡਾ ਬਣ ਰਿਹਾ ਹੈ ਨਾ। ਕੰਪਲੀਟ ਹੋ ਗਿਆ? ਹੋ ਰਿਹਾ ਜੀ, ਹੋ ਰਿਹਾ, ਪ੍ਰੋਸੈਸਿੰਗ ਪ੍ਰੋਸੈਸ ਹੈ ਨਾ। ਓਬਵੀਅਸਲੀ ਜਿਹੜਾ ਡ੍ਰੀਮ ਹਾਊਸ ਹੈ ਉਹ ਤਾਂ ਇੱਦਾਂ ਫਿਰ ਟਾਈਮ ਲੱਗ ਕੇ ਹੀ ਬਣ। ਤੁਹਾਡੇ ਡ੍ਰੀਮ ਲੈਂਡ, ਤੁਹਾਡੀ ਵੈਬ ਸੀਰੀਜ਼ ਤਾਂ ਆਈ ਹੈ ਨਾ, ਪਰ ਜ਼ਰੂਰ ਪੁੱਛਣਾ ਚਾਹੂੰਗੀ ਕਿ ਰਾਜ ਦੇ ਕਿਹੜੇ ਡ੍ਰੀਮ ਹੈ ਜਿਹੜੇ ਹਜੇ ਪੂਰੇ ਹੋਣੇ ਬਾਕੀ ਹੈ? ਬਹੁਤ ਸਾਰੇ ਹੈ, ਬਹੁਤ ਸਾਰੇ ਹੈ ਜੀ, ਪਰ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਵੀ ਹੈ ਨਾ, ਚਲੋ ਉਹ ਤਾਂ ਕਦੇ ਸਾਡੀ ਜਿਹੜਾ ਲਾਲਸਾ ਉਹ ਤਾਂ ਮੁੱਕਣੀ ਨਹੀਂ ਕਦੇ ਹੈ ਨਾ, ਪਰ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਵੀ ਜਿੰਨਾ ਦਿੱਤਾ ਪਰਮਾਤਮਾ ਨੇ, ਇੰਨਾ ਸੋਚਿਆ ਨਹੀਂ ਸੀ, ਲੋੜ ਤੋਂ ਵੱਧ ਕੇ ਦਿੱਤਾ ਗਾ, ਉਹਦੇ ਲਈ ਸ਼ੁਕਰਾਨੇ ਆ ਪਰਮਾਤਮਾ। ਅੱਜ ਤੁਸੀਂ 2007 ਦੇ ਵਿੱਚ ਜਿਹੜਾ ਮੁੰਬਈ ਚੱਲ ਗਏ ਸੀ ਹੈ, ਉੱਥੇ 5 ਸਾਲ ਕੋਈ ਕੰਮ ਨਹੀਂ ਕੀਤਾ, ਉਸ ਤੋਂ ਬਾਅਦ ਤੁਸੀਂ 2012 ਦੇ ਵਿੱਚ 2 ਫਿਲਮਾਂ ਜਿਹੜੀਆਂ ਇਕੱਠੀਆਂ ਪੈਰਲਲ ਜਿਹੜੀਆਂ ਕਰ ਰਹੇ ਸੀਗੇ, ਉਸ ਤੋਂ ਬਾਅਦ ਤੁਹਾਨੂੰ ਨਾਬਰ ਦੇ ਲਈ ਮੈਨੂੰ ਲੱਗਦਾ ਕਿ ਅਵਾਰਡ ਵੀ ਮਿਲਿਆ ਸੀਗਾ ਹੈ ਨਾ, ਉਸ ਤੋਂ ਬਾਅਦ ਨਾਬਰ ਨੂੰ ਅਵਾਰਡ ਮਿਲਿਆ ਸੀ, ਨੈਸ਼ਨਲ ਅਵਾਰਡ ਮਿਲਿਆ ਸੀਗਾ। ਸੋ 2012 ਤੋਂ ਬਾਅਦ 2024 ਜਿਹੜਾ ਹੈ ਸਟਾਰਟ ਹੋ ਚੁੱਕਿਆ ਹੈ, ਹੁਣ ਤੱਕ ਕਿੰਨਾ ਕੁ ਬਦਲਾਵ ਤੁਸੀਂ ਦੇਖਿਆ ਤੇ ਆਪਣੇ ਕੰਮ ਤੋਂ ਕਿੰਨੇ ਸੈਟੀਸਫਾਈਡ ਹੋ? ਉਦੋਂ ਤੋਂ ਲੈ ਕੇ ਮੈਨੂੰ ਹੁਣ ਲੱਗਦਾ ਜਦੋਂ ਪੁਰਾਣੀਆਂ ਫਿਲਮਾਂ ਦੇਖਦੇ ਹਾਂ ਆਪਾਂ, ਜਿਹੜੀਆਂ ਪਹਿਲੀਆਂ ਫਿਲਮਾਂ ਸੀ ਵੀ ਯਾਰ ਕੀ ਕਰ ਰਿਹਾ ਮੈਂ, ਹੈ ਨਾ, ਮਤਲਬ ਮੈਂ ਆਪਣੀ ਫਿਲਮ ਬਹੁਤ ਘੱਟ ਦੇਖਦਾ ਜੀ, ਜੇ ਦੇਖੀ ਤਾਂ ਸਿਰਫ ਇਹ ਦੇਖਣ ਲਈ ਦੇਖੀ ਹੋਣੀ ਆ ਵੀ ਯਾਰ ਮੈਂ ਕੀ ਕੀਤਾ ਸੀ ਉਦੋਂ, ਹੈ ਨਾ, ਵਹ ਮੈਨੂੰ ਸ਼ਰਮ ਜਿਹੀ ਆ ਜਾਂਦੀ, ਮੈਂ ਦੇਖਦਾ ਨਹੀਂ ਪੁਰਾਣੀਆਂ ਫਿਲਮਾਂ ਵੀ ਯਾਰ ਕੀ ਕਰ ਰਹੀ ਸੀ, ਹੈ ਨਾ। ਖੈਰ ਟਾਈਮ ਦੇ ਨਾਲ ਹਰ ਐਕਟਰ ਮਚਿਓਰ ਹੁੰਦਾ ਗਾ, ਉਹਦੀ ਐਕਟਿੰਗ 'ਚ ਨਿਖਾਰ ਆਉਂਦਾ ਗਾ, ਅਤੇ ਸੈਟਿਸਫੈਕਸ਼ਨ ਦਾ ਤਾਂ ਇਹ ਹੈ ਵੀ ਜੇ ਐਕਟਰ ਸੈਟਿਸਫਾਈਡ ਹੋ ਜਾਏ ਮੈਨੂੰ ਲੱਗਦਾ ਉਹਦੀ ਗਰੋਥ ਰੁਕ ਜਾਂਦੀ ਹੈ ਨਾ, ਸੈਟਿਸਫਾਈਡ ਤਾਂ ਕਦੇ ਹੋਣਾ ਹੀ ਨਹੀਂ ਗਾ, ਅਤੇ ਅੱਗੇ ਵੀ ਮਿਹਨਤ ਕਰਦੇ ਰਹਾਂਗੇ, ਅਸੀਂ ਮੈਨੂੰ ਲੱਗਦਾ ਬਦਲਾਵ ਜਾਰੀ ਰਹੂਗਾ, ਅਸੀਂ ਵੀ ਉਹ ਬਦਲਾਵ ਹਮੇਸ਼ਾ ਦੇਖਦੇ ਰਹਿਣਾ ਚਾਹੁੰਦੇ ਹਾਂ। ਰਘਬੀਰ, ਤੁਸੀਂ ਆਪਣੇ ਫਾਦਰ ਸਾਹਿਬ ਦਾ ਜ਼ਿਕਰ ਕੀਤਾ, ਤੁਸੀਂ ਕੱਲ੍ਹ ਹੀ ਇੱਕ ਜਿਹੜੀ ਆਪਣੀ ਸਟੋਰੀ ਸਾਂਝੀ ਕੀਤੀ ਸੀਗੀ ਇਰਫਾਨ ਖਾਨ ਹੋਣਾ ਨਾਲ, ਆਪਣੀ ਪਿਕਚਰ ਜਿਹੜੀ ਹੈ ਉਸ ਕੀਤੇ, ਤੁਸੀਂ ਕਿਹਾ ਕਿ ਇਹ ਪਿਕਚਰ ਦੇ ਜਦੋਂ ਤੁਸੀਂ ਕਲਿੱਕ ਕੀਤੀ ਤੁਹਾਨੂੰ ਆਪਣੇ ਫਾਦਰ
ਸਾਹਿਬ ਦੀ ਜਿਹੜੀ ਹੈ ਨਾ ਇੱਕ ਦਿਸਦੀ ਇੱਕ ਝਲਕ ਜੀ ਦਿਸਦੀ ਹੈ। ਉਹ ਅਸਲ ਮੈਂ ਇਹ ਸੀਗਾ ਕਿ ਜਿਹੜੀ ਫੋਟੋ ਹੈ ਨਾ ਉਹਦੇ ਨਾਲ ਇਹ ਸੀਗਾ ਉਹ ਸੂਬੇ ਦਾ ਜਗਿੰਦਰ ਸਿੰਘ ਦੀ ਲੁੱਕ ਬਣਾਈ ਸੀ ਹੈ ਨਾ। ਤੇ ਜਦੋਂ ਪਾਪਾ ਜੀ ਦੀ ਬਰਸੀ ਆਉਂਦੀ ਹੈ ਤਾਂ ਮੈਂ ਕੁਛ ਨਾ ਕੁਛ ਲਿਖਦਾ ਹੁੰਦਾ ਬਜਾਏ ਮਤਲਬ ਰੋਣ ਤੋਂ ਆਉਂਦੇ। ਹਾਂ ਉਹ ਵੀ ਹੁੰਦਾ ਪਰ ਇਕੱਲੇ 'ਚ ਹੁੰਦਾ, ਲੋਕਾਂ ਸਾਹਮਣੇ ਨਹੀਂ ਹੁੰਦਾ। ਤਾਂ ਉਹ ਫੋਟੋ ਮੈਂ ਨਾ ਕਰੀ ਜਾਂਦਾ ਸੀ ਮੈਂ, ਕਿਉਂ ਮੇਰੇ ਕੋਲ ਮੇਰੇ ਡੈਡੀ ਨਾਲ ਮੇਰੀਆਂ ਫੋਟੋਆਂ ਬਹੁਤ ਘੱਟ ਨੇ। ਉਹ ਵੀ ਕਿਸੇ ਦੇ ਵਿਆਹ 'ਚ ਮਿਲ ਜਾਏ ਉਹ ਮੈਨੂੰ ਸੈਂਡ ਕਰਦੇ ਦੇ। ਉੱਦਾਂ ਅਫੀਸ਼ਲੀ ਫੋਟੋਆਂ ਸਾਡੀਆਂ ਦੋ ਨੇ, ਇੱਕ ਮੈਂ ਛੋਟਾ ਸੀਗਾ ਉਦੋਂ, ਇੱਕ ਜਦੋਂ ਮੈਂ 6ਵੀਂ 7ਵੀਂ ਸੀ ਉਦੋਂ ਸੀ। ਅਤੇ ਮੈਂ ਕਰੀ ਜਾਂਦਾ ਤਾਂ ਮੈਂ ਸਕਰੋਲ ਕਰੀ ਜਾਂਦਾ ਸੀਗਾ, ਮੈਨੂੰ ਫੋਟੋ ਮੇਰੀ ਆਪਦੀ ਦੇਖ ਗਈ। ਮੈਂ ਕਿਹਾ ਯਾਰ ਮੈਂ ਜਮਾਂ ਡੈਡੀ ਵਰਗਾ ਲੱਗ ਰਿਹਾ ਫੋਟੋ 'ਚ। ਅਤੇ ਉਹ ਸੀਗਾ ਇੱਕ ਜਵਾਨੀ ਦਾ ਪਾਰਟ, ਸੂਬੇ ਦਾ ਜਗਿੰਦਰ ਸਿੰਘ 'ਚ ਮੇਰਾ ਕੰਮ ਨਹੀਂ ਸੀਗਾ ਇੰਨਾ, ਪਰ ਉਹ ਤੁਸੀਂ ਦੇਖੋ ਵਿੱਚ ਕੰਮ ਇੰਨਾ ਹੈ ਨਹੀਂ ਸੀ, ਪਰ ਉਹ ਫੋਟੋ ਮੇਰੇ ਲਈ ਬਹੁਤ ਜ਼ਿਆਦਾ ਖਾਸ ਹੋ ਗਈ ਨਾ। ਤਾਂ ਮੈਂ ਜਦੋਂ ਪਾਪਾ ਜੀ ਦੀ ਫੋਟੋ ਲਾਈ ਬਰਾਬਰ ਬਿਲਕੁਲ ਹੂ ਬਹੂ ਹੈ ਨਾ, ਅਤੇ ਜਿਹੜੀ ਜਵਾਨੀ ਵਾਲੀ ਸੀ ਉਹ ਵੀ। ਅਤੇ ਜਦੋਂ ਇਰਫਾਨ ਸਾਹਿਬ ਗਏ ਨੇਗੇ, ਮੈਂ ਬਹੁਤ ਇਸ਼ਕ ਕਰਦਾ ਉਹਨਾਂ ਨੂੰ, ਪਿਆਰ ਕਰਦਾ ਬਹੁਤ ਜ਼ਿਆਦਾ। ਅਤੇ ਉਹ ਜਦੋਂ ਗਏ ਤਾਂ ਮੈਂ ਉੱਦਾਂ ਪਾਉਂਦੇ ਤਾਂ ਕੁਦਰਤੀ ਮੈਂ ਉਹ ਵੈਸੀ ਫੋਟੋ ਮੇਰੇ ਸਾਹਮਣੇ ਆ ਗਈ। ਇੱਕ ਫੋਟੋ ਹੈ ਜਿਹੜਾ ਉਹਨਾਂ ਨੇ ਫਿਲਮ ਕੀਤੀ ਸੀ ਕਿੱਸਾ, ਸੇਮ ਡਰੈਸ ਪਾਈ ਸੀ ਉਹਨਾਂ ਨੇ, ਸੇਮ ਕੱਪੜੇ, ਹਾਂ ਬਿਲਕੁਲ ਸੇਮ ਕਲਰ। ਤੋ ਉਹਨਾਂ ਦੀ ਐਂ ਸਾਈਡ ਪੋਜ਼ ਵਾਲੀ ਫੋਟੋ ਸੀਗੀ, ਮੈਂ ਇੱਧਰ ਲਾ ਕੇ ਮੈਂ ਫਿਰ ਮੈਂ ਉਹ ਲਿਖਿਆ ਸੀ ਆਪਣੇ ਵੱਲੋਂ ਜੋ ਵੀ ਸੀਗਾ ਇਮੋਸ਼ਨਲੀ। ਨਹੀਂ ਪਰ ਉਹ ਬਹੁਤ ਇਮੋਸ਼ਨਲੀ ਸੀ। ਔਰ ਜਿਹੜੀ ਤੁਸੀਂ ਸੁਪਨੇ ਵਾਲੀ ਗੱਲ ਕੀਤੀ ਸੀ ਨਾ ਕਿ ਸੁਪਨਿਆਂ ਦੇ ਵਿੱਚ ਆਉਂਦੇ ਆ ਤੇ ਮਿਲਦੇ ਆ ਹੈ ਨਾ, ਤੇ ਉਹ ਤੁਸੀਂ ਲਿਖ ਲੈਂਦੇ ਹੋ ਹੈ ਨਾ, ਔਰ ਮੈਂ ਵੀ ਇਹ ਚੀਜ਼ ਫੀਲ ਕਰ ਸਕਦੀ ਹਾਂ ਕਿਉਂਕਿ ਜਦੋਂ ਮੇਰੇ ਫਾਦਰ ਸਾਹਿਬ ਨਹੀਂ ਰਹੇ ਇਸ ਦੁਨੀਆਂ ਦੇ ਵਿੱਚ ਹੈ ਨਾ, ਜਦੋਂ ਸੁਪਨੇ ਆਉਂਦੇ ਤਾਂ ਲੱਗਦਾ ਕਿ ਸੱਚਾਈ ਹੈ। ਮਤਲਬ ਉਹ ਕਈ ਵਾਰ ਉੱਠਣ ਤੋਂ ਬਾਅਦ ਇਹਦਾ ਫੀਲ ਹੁੰਦਾ ਕਿ ਯਾਰ ਇਹ ਸੱਚੀ ਹੈ, ਇਹ ਸੱਚ ਹੈ, ਉਹ ਇਮੋਸ਼ਨਸ ਜਿਹੜੇ ਆ ਜੁੜੇ ਹੋਏ ਆ ਹੈ ਨਾ। ਸੋ ਬਹੁਤ ਇਮੋਸ਼ਨਲ ਓਬਵੀਅਸਲੀ ਤੁਹਾਡੇ ਲਈ ਵੀ ਇਹ ਹੋ ਜਾਂਦੀ ਚੀਜ਼ਾਂ, ਤੁਹਾਨੂੰ ਵੀ ਇਹਦਾ ਫੀਲ ਹੁੰਦਾ ਕਿ ਯਾਰ ਇਹ ਜਿਹੜੀਆਂ ਗੱਲਾਂ ਉਦੋਂ ਨਹੀਂ ਹੋ ਸਕੀਆਂ ਸ਼ਾਇਦ ਜਿਹੜੀਆਂ ਹੁਣ ਚੀਜ਼ਾਂ ਚੱਲਦੀਆਂ ਪਈਆਂ ਇਹੀ ਸੱਚ ਹੈ। ਕਈ ਵਾਰੀ ਅਧੂਰੀਆਂ ਚੀਜ਼ਾਂ ਤੁਹਾਡੀਆਂ ਸੁਪਨੇ 'ਚ ਪੂਰੀਆਂ ਹੁੰਦੀਆਂ ਰਹਿੰਦੀਆਂ ਹਨ, ਤੁਸੀਂ ਸੋਚਦੇ ਕਿ ਮੈਂ ਇੱਦਾਂ ਮਿਲਣਾ ਸੀਗਾ, ਪਰ ਤੁਹਾਨੂੰ ਸੁਪਨਾ ਤੁਹਾਨੂੰ ਇੰਨਾ ਖੂਬਸੂਰਤ ਆਉਂਦਾ, ਤੁਹਾਨੂੰ ਲੱਗਦਾ ਕਿ ਯਾਰ ਇਹੀ ਸੱਚਾਈ ਹੈ, ਇਸ ਤੋਂ ਵਧੀਆ ਕੀ ਮਿਲਣਾ ਹੋਊਗਾ। ਸੁਪਨਿਆਂ ਦੀ ਸੁਲਤਾਨ ਹੈ ਉੱਤੋਂ ਤੇਰੀ ਯਾਦ। ਤਾਂ ਮਤਲਬ ਵੀ ਮੇਰਾ ਇੱਕ ਨਾ ਚੀਜ਼, ਮੈਂ ਸੁਪਨਿਆਂ ਦੀ ਵੀ ਇੱਕ ਚੀਜ਼ ਲਿਖੀ ਹੋਈ ਹੈ, ਉਹ ਮੇਰਾ ਹੈਗਾ ਕਿ ਉਹ ਇਹਨਾਂ ਲਈ ਨਹੀਂ ਹੈਗਾ, ਉੱਦਾਂ ਹੈਗਾ ਕਿ ਜਦ ਤੇਰੇ ਵਿੱਚ ਖੋਇਆ ਹੁੰਦਾ, ਜਿਉਂਦੇ ਜਾਗਦੇ ਮੋਇਆ ਹੁੰਦਾ, ਅੰਦਰੋਂ ਟੁੱਟ ਭੱਜ ਜਾਰੀ ਰਹਿੰਦੀ, ਬਾਹਰੋਂ ਬੜਾ ਨਰੋਇਆ ਹੁੰਦਾ, ਜਦ ਆਪਣੇ ਮੈਨੂੰ ਛੜ ਛੜ ਭੱਜਦੇ, ਦਿਲ ਪੱਥਰ ਤਾਂ ਨਰਮੋਇਆ ਹੁੰਦਾ, ਕਿ ਸੁਪਨੇ ਮੇਰੇ ਐਡੇ ਜ਼ਾਲਮ, ਖੁੱਲ੍ਹੀਆਂ ਅੱਖਾਂ ਵਿੱਚ ਸੋਇਆ ਹੁੰਦਾ, ਜਦ ਵੀ ਤੈਨੂੰ ਭੁੱਲਣਾ ਚਾਹਿਆ, ਤੇਰੇ 'ਚ ਹੋਰ ਸਮੋਇਆ ਹੁੰਦਾ, ਕਿ ਰੂਹ ਬੋਲੀ ਦੀ ਨਿਕਲ ਜਾਂਦੀ, ਜਦ ਮੈਂ ਤੇਰਾ ਛੋਇਆ ਹੁੰਦਾ, ਜਦ ਤੂੰ ਮੈਨੂੰ ਮਿਲ ਕੇ ਜਾਣਾ, ਡੂਮਣੇ ਵਾਂਗੂ ਚੋਇਆ ਹੁੰਦਾ। ਕਿਆ ਬਾਤ, ਕਿਆ ਬਾਤ, ਵਾਹ ਇੰਨੀਆਂ ਜਿਹੜੀ ਡੂੰਘੀਆਂ ਲਿਖੀਆਂ ਤੁਸੀਂ ਹੈਗੀਆਂ ਚੀਜ਼ਾਂ ਹੈ ਨਾ। ਸੋ ਵਾਰਨਿੰਗ ਟੂ ਤੇ ਵਾਕਈ ਵਾਪਸ ਆ ਜਾਂਦੇ ਹਾਂ। ਸੋ ਵਾਰਨਿੰਗ ਟੂ 2 ਫੈਬ ਨੂੰ ਰਿਲੀਜ਼ ਹੋ ਰਹੀ ਹੈ ਨਾ, ਇੱਕ ਦੂਜੇ ਨੂੰ ਜੇ ਕੋਈ ਵਾਰਨਿੰਗ ਦੇਣੀ ਹੋਵੇ ਇਸ ਵੇਲੇ ਕੀ ਦੋਗੇ? ਗੇਲਾ ਪਹਿਲੇ ਸਿਟੀ ਨੂੰ ਦੇਵੇ ਕੋਈ ਵਾਰਨਿੰਗ? ਸਿਟੀ ਸਕਰੀਨ ਤੇ ਵਜਾਵਾਂਗੇ ਤੇਰੀ ਸਿਟੀ। ਪਤਾ ਹੀ ਗੱਲ ਹੈ, ਮੈਂ ਸੱਚੀ ਕਹਿਣਾ ਦੇਖ ਕਿੰਨੀ ਘੈਂਟ ਚੀਜ਼ ਮਿਲਦੀ ਹੈ। ਮੈਂ ਪਤਾ ਕੀ ਦੇਣੀ ਸੀ, ਮੈਂ ਕਿਹਾ ਵੀ ਜਿਵੇਂ ਆਪਾਂ ਸ਼ੂਟ ਤੇ ਕਈ ਵਾਰੀ ਇਕੱਠੇ ਆਉਂਦੇ ਸੀ ਨਾ ਸਕਰੀਨ ਤੇ ਇਕੱਠੇ, ਮੈਂ ਕਹਿਣ ਲੱਗਿਆ ਮਤਲਬ ਮਿਲਦੀ ਜੁਲਦੀ ਹੈ ਨਾ, ਤੇ ਤੁਸੀਂ ਤੁਸੀਂ ਕੀ ਕਹੋਗੇ ਵਾਰਨਿੰਗ ਦੇਣੀ ਹੈ? ਉਹ ਬਹੁਤ ਵਧੀਆ ਟਾਈਮ ਸੀ ਸ਼ੂਟ ਦਾ, ਸ਼ੂਟ ਥੋੜਾ ਜਿਹਾ ਦੂਰ ਸੀਗਾ,
ਮੈਂ ਸਵੇਰੇ ਸਵੇਰੇ ਉੱਠ ਕੇ ਬੋਲੀ ਨੂੰ ਫੋਨ ਲਾਉਣਾ ਵੀ ਬੋਲੀ ਗਿਆ ਤਾਂ ਨਹੀਂ ਹਜੇ, ਮੈਂ ਕਹਿੰਦਾ ਨਹੀਂ ਆ ਰਹੀ ਹੈ ਗੱਡੀ, ਮੈਂ ਜਵਾਬ ਦੇ ਦੇ ਯਾਰ ਆਪਾਂ ਦੋਨੇ ਇਕੱਠੇ ਚੱਲਦੇ, ਫਿਰ ਅਸੀਂ ਗੱਲਾਂ ਕਰਦੇ ਅਸੀਂ ਸਾਰੇ ਰਾਹ ਗੱਲਾਂ ਕਰਦੇ ਜਾਂਦੇ, ਉੱਧਰੋਂ ਵੀ ਇਕੱਠੇ ਆਉਣਾ ਅਸੀਂ ਸਾਰੇ ਰਾਹ ਗੱਲਾਂ ਕਰਦੇ ਆਉਂਦੇ। ਜਿਸ ਦਿਨ ਮੇਰਾ ਇਹਦਾ ਸ਼ੂਟ ਨਹੀਂ ਹੋਣਾ ਹਨਾ, ਮੈਂ ਲੋਸਟ ਜਾਂਦਾ ਹੁੰਦਾ ਸੀਗਾ ਵੀ ਯਾਰ ਅੱਛਾ ਯਾਰ ਤੇਰਾ ਸ਼ੂਟ ਹੈ ਨਹੀਂ ਯਾਰ, ਉਹੀ ਚੱਲ ਬਣ ਗਈ। ਉਹ ਬਹੁਤ ਕਮਾਲ ਦਾ ਟਾਈਮ ਸੀਗਾ, ਬਾਤਾਂ ਸਾਡੀਆਂ ਬਹੁਤ ਬਹੁਤ ਘੈਂਟ ਹੁੰਦੀਆਂ ਕਿਉਂਕਿ ਅਸੀਂ ਇੱਕ ਤਾਂ ਇੱਕੋ ਇਲਾਕੇ ਦੇ ਹਾਂਗੇ, ਫਿਰ ਸਾਡੇ ਜਿਹੜੇ ਉੱਦਾਂ ਹਾਲਾਤ ਨੇ ਉਹ ਵੀ ਮਿਲਦੇ ਜੁਲਦੇ ਹੈਗੇ ਹਨਾ, ਘਰ ਪਰਿਵਾਰ ਸਾਰਾ ਕੁਛ। ਫਿਰ ਜਿਵੇਂ ਬਾਈ ਨੇ ਸਟਰਗਲ ਬਹੁਤ ਕੀਤੀ ਹੋਈ ਆ ਹਨਾ, ਮਿਹਨਤ ਕੀਤੀ ਹੋਈ ਆ, ਸਟਰਗਲ ਵੀ ਚਲੋ ਸ਼ਬਦ ਹੈਗਾ ਉਹ ਵੀ ਯੂਜ਼ ਹੋ ਜਾਂਦਾ, ਤਾਂ ਮੈਨੂੰ ਇਹ ਲੱਗਦਾ ਵੀ ਜਿਹੜਾ ਬੰਦਾ ਡਿਜ਼ਰਵ ਕਰਦਾ, ਜਿਹੜਾ ਬੰਦਾ ਸੱਚੀ 'ਚ ਕਲਾਕਾਰ ਹੈ ਕਿਸੇ ਵੀ ਫੋਰਮ 'ਚ ਹੈ ਕਿਸੇ ਵੀ ਬੰਦਗੀ 'ਚ, ਉਹਨੂੰ ਉਹਦਾ ਜਿਹੜਾ ਪੈਂਡਿੰਗ ਹੁੰਦਾ ਨਾ ਉਹ ਮਿਲਣਾ ਚਾਹੀਦਾ। ਤਾਂ ਰਾਜ ਬਾਈ ਹੁਣ ਉਹ ਚੀਜ਼ਾਂ ਨੂੰ ਅਚੀਵ ਕਰ ਰਿਹਾ, ਮੈਨੂੰ ਸੱਚੀ ਬਹੁਤ ਖੁਸ਼ੀ ਹੁੰਦੀ ਹੈ ਬਾਈ ਲਈ, ਜਦੋਂ ਇੰਨੀਆਂ ਘੈਂਟ ਚੀਜ਼ਾਂ ਲਿਖੀਆਂ ਜਾਂਦਾ ਵੀਰੇ ਨੇ, ਇੰਨੀਆਂ ਘੈਂਟ ਚੀਜ਼ਾਂ ਜਦੋਂ ਆਉਣਗੀਆਂ ਮਤਲਬ ਪ੍ਰਾਊਡ ਕਰਨਗੇ ਪੰਜਾਬੀ ਸਿਨੇਮੇ ਨੂੰ ਵੀ ਯਾਰ ਇਹ ਬੰਦੇ ਨੂੰ ਕਿੱਥੇ ਰੱਖਿਆ। ਵੈਸੇ ਇਹ ਗੱਲ ਹੈ ਕਿ ਜਿੰਨੀ ਤਾਰੀਫ ਤੁਹਾਡੀ ਰਾਜ ਹੁੰਦੀ ਹੈ ਨਾ, ਤੁਹਾਨੂੰ ਮੈਨੂੰ ਲੱਗਦਾ ਕਿ ਜਦੋਂ ਤੇ ਤੁਸੀਂ ਸਕਰੀਨ ਤੇ ਆਉਣਾ ਸ਼ੁਰੂ ਹੋਇਆ ਤੁਹਾਨੂੰ ਪ੍ਰੇਜ਼ ਮਿਲੀ ਹੈ? ਹਾਂਜੀ, ਮੈਂ ਬਹੁਤ ਇਸ ਮਾਮਲੇ ਦੇ ਵਿੱਚ ਖੁਸ਼ਕਿਸਮਤ ਰਿਹਾਗਾ ਵੀ ਜਿਹੜਾ ਵੀ ਕੰਮ ਆਇਆ ਮੈਨੂੰ, ਸੱਚੀ ਇਹ ਕਹਾਉਣਾ ਬਹੁਤ ਔਖਾ ਇੰਡਸਟਰੀ ਦੇ ਵਿੱਚ ਵੀ ਉਹ ਅੱਛਾ ਐਕਟਰ ਆ ਯਾਰ, ਇੰਨਾ ਵੀ ਕਹਾਉਣਾ ਔਖਾ ਹੈਗਾ ਹੈ ਨਾ, ਅਤੇ ਮੈਨੂੰ ਉਹ ਸ਼ੁਰੂ ਤੋਂ ਹੀ ਮਿਲਿਆ। ਪਰ ਮੈਂ ਨਾ ਜਿਵੇਂ ਬੋਲੀ ਵੀਰੇ ਨੇ ਕਿਹਾ ਬਹੁਤ ਲੋਸਟ ਚੱਲ ਰਿਹਾ ਸੀਗਾ ਮੈਂ, ਮਤਲਬ ਵੀ ਈਵਨ ਬੱਬਰ ਨੇ ਚੱਲੀ ਨਹੀਂ ਸਕਰੀਨ ਦੇ ਉੱਤੇ, ਮੈਨੂੰ ਲੱਗਦਾ ਸੀ ਉਹ ਮੇਰੀ ਵੱਡੀ ਬ੍ਰੇਕ ਹੋ ਸਕਦੀ ਸੀਗੀ ਹੈ ਨਾ, ਪਰ ਬੱਬਰ ਤੋਂ ਬਾਅਦ ਫਿਰ ਲੋਸਟ ਜਿਹਾ ਕੰਮ ਚੱਲ ਪਿਆ। ਤਾਂ ਮੇਰੀ ਇੱਕ ਵੀਡੀਓ ਵਾਇਰਲ ਹੋਈ ਸੀ ਚਮਕੀਲੇ ਵਾਲੀ, ਜਿੱਥੋਂ ਮੈਂ ਵਾਪਸ ਮਤਲਬ ਵੀ ਥੋੜ੍ਹਾ ਰਿਵਾਈਵ ਕੀਤਾ ਉਹ ਵੀਡੀਓ। ਹੁਣ ਨਾ ਸਾਹਮਣੇ ਬੈਠਾ ਬੋਲੀ ਮੈਂ ਤਾਂ ਕਰਕੇ ਨਹੀਂ ਕਹਿ ਰਿਹਾ, ਪਰ ਜਿੰਨੀ ਮਿਹਨਤ ਇਹਨੇ ਵੀ ਕੀਤੀ ਹੈਗੀ ਉਹ ਕੋਈ ਦੌਰਾ ਨਹੀਂ ਉਹ 'ਚ ਕਿਸੇ ਨੂੰ, ਸਭ ਨੂੰ ਪਤਾ ਉਹਦੇ ਬਾਰੇ ਹੈ ਨਾ, ਪਰ ਇੰਨਾ ਮੈਂ ਕਿਸੇ ਨੂੰ ਪੁਸ਼ ਕਰਦਾ ਨਹੀਂ ਦੇਖਿਆ ਵੀ ਇਹ ਬੰਦੇ ਨੂੰ, ਇਹ ਮੈਥੋਂ ਛੋਟਾ ਬਹੁਤ, ਇਹਨੂੰ ਇਹ ਫਿਕਰ ਰਹਿੰਦੀ ਹੈ ਵੀ ਯਾਰ ਉਹ ਪਿੱਛੇ ਰਹਿ ਗਿਆ ਉਹ ਪਿੱਛੇ ਰਹਿ ਗਿਆ, ਇਹ ਦੇਖਦਾ ਫਿਰਦਾ। ਅਤੇ ਮੈਨੂੰ ਮਤਲਬ ਮੇਰੀ ਵੀਡੀਓ ਬਾਈ ਨੂੰ ਭੇਜ ਰਿਹਾ ਹੈਗਾ ਵੀ ਬਾਈ ਆਹ ਤੂੰ ਦੇਖ ਯਾਰ ਚਮਕੀਲੇ ਦਾ ਇਹਨੇ ਰਾਜ ਨੇ ਕਿਆ ਕੀਤਾ ਯਾਰ, ਵੀਡੀਓ ਦੇਖ ਬਾਈ ਤੂੰ ਚਮਕੀਲਾ ਲਾ ਦਾ ਵਾ। ਅਤੇ ਇਹਦੇ ਉਸ ਇੱਕ ਮੈਸੇਜ 'ਤੇ ਮੈਂ ਆਊਟਲਾ ਕਰਨ ਕੈਨੇਡਾ ਗਿਆ 10 ਕੁ ਦਿਨਾਂ ਬਾਅਦ ਹੀ, ਹੈ ਨਾ, 10 ਕੁ ਦਿਨਾਂ ਬਾਅਦ ਮੈਂ ਕੈਨੇਡਾ ਚਲੇ ਗਿਆ ਆਊਟਲਾ ਕਰਨ। ਆਊਟਲਾ ਤੋਂ ਬਾਅਦ ਫਿਰ ਵਾਰਨਿੰਗ, ਵਾਰਨਿੰਗ ਤੋਂ ਬਾਅਦ ਮੈਂ ਸ਼ੇਰਾਂ ਦੀ ਕੌਮ ਲਿਖ ਰਿਹਾ ਸੀਗਾ। ਕੋਈ ਐਕਟਰ ਹੋ ਕੇ ਕਿਸੇ ਨੂੰ ਪੁਸ਼ ਕਰ ਸਕਦਾ ਹੈ ਨਾ, ਮਤਲਬ ਵੀ ਮੈਨੂੰ ਸੱਚੀ ਲੱਗਦਾ ਸੀਗਾ ਮੈਂ ਯਾਰ ਬੋਲੀ ਵੀ ਇਹ ਮੇਰੇ ਲਈ ਨਾ ਬਹੁਤ ਨਵੀਂ ਚੀਜ਼ ਹੈਗੀ, ਮੈਨੂੰ ਲੱਗਦਾ ਇਹ ਲਿਖੀ ਹੋਈ ਹੈ ਹੈ ਨਾ, ਇਹ ਤੁਹਾਡਾ ਮਿਲਣਾ ਹੈ ਨਾ। ਪਰ ਉਹ ਇੱਕ ਐਂ ਜ਼ਿਆਦਾਤਰ ਐਕਟਰ ਇਹ ਕਰਦੇ ਨਹੀਂ ਹੁੰਦੇ ਹੈਗੇ, ਇਹ ਸੱਚ ਹੈ ਜ਼ਿਆਦਾਤਰ ਐਕਟਰ ਕਰਦੇ ਨਹੀਂ ਹੁੰਦੇ, ਪਰ ਸੱਚੀ ਜਿਹੜੇ ਕਾਇੰਡ ਹਾਰਟ ਲੋਕ ਬਹੁਤ ਜ਼ਿਆਦਾ ਹੈਗੇ, ਬਹੁਤ ਹੈਗੇ ਇੰਡਸਟਰੀ ਦੇ ਵਿੱਚ ਹੈ ਨਾ, ਉਹ ਪੁਸ਼ ਕਰਦੇ ਹੈਗੇ ਦੂਸਰੇ ਨੂੰ, ਪੁਸ਼ ਕਰਨਗੇ ਯਾਰ ਵੀ ਉਹ ਡਿਜ਼ਰਵ ਕਰਦਾ ਯਾਰ ਉਹ ਪਿੱਛੇ ਰਹਿ ਗਿਆ ਉਹਨੂੰ ਪੁਸ਼ ਕਰ ਦਿਓ, ਇੱਥੇ ਉਹਦਾ ਬਣ ਸਕਦਾ ਉਹਦਾ ਬਣ ਸਕਦਾ। ਤਾਂ ਇੱਕ ਚੇਨ ਆ ਮੇਰਾ ਖਿਆਲ ਜਿਹੜੀ ਬਣਾਉਣੀ ਚਾਹੀਦੀ ਹੈਗੀ, ਅਸੀਂ ਵੀ ਕਰਦੇ ਹਾਂ, ਮੈਂ ਵੀ ਬਹੁਤ ਕਰਦਾ ਗਾ, ਮੈਨੂੰ ਵੀ ਐਂ ਹੁੰਦਾ ਵੀ ਯਾਰ ਇਹਦਾ ਹੋ ਜਾਵੇ ਉਹਦਾ ਹੋ ਜਾਵੇ ਹੈ ਨਾ, ਇਹ ਤਾਂ ਬਹੁਤ ਚੁੱਪ ਕਰਕੇ ਕਰਦਾ ਹੀ ਰਹਿੰਦਾ ਗਾ ਹੈ ਨਾ, ਮਤਲਬ ਮੈਨੂੰ ਤਾਂ ਬਹੁਤ ਪੁਸ਼ ਕੀਤਾ ਬੋਲੀ ਨੇ ਹੈ ਨਾ। ਤਾਂ ਇੱਕ ਚੇਨ ਆ, ਮੈਨੂੰ ਲੱਗਦਾ ਇਹ ਕਰਨਾ ਵੀ ਚਾਹੀਦਾ ਯਾਰ ਐਕਟਰ ਨੂੰ, ਐਕਟਰ ਮਤਲਬ ਵੀ ਕਮ ਸੇ ਕਮ ਇਹਨਾਂ ਨੂੰ ਫੀਲਡ ਇੱਕ ਹੁੰਦੀ ਆ, ਤਾਂ ਮਤਲਬ ਤੁਸੀਂ ਤੁਹਾਡੇ ਇੱਕ ਜ਼ਬਾਨ ਫਲਾਉਣ ਨਾਲ, ਤੁਹਾਡੇ ਇੱਕ ਬੋਲ ਬੋਲਣ ਨਾਲ ਤੁਸੀਂ ਮਾੜਾ ਵੀ ਕਰ ਸਕਦੇ ਹੋ, ਕਿਸੇ ਦਾ ਚੰਗਾ ਵੀ ਕਰ ਸਕਦੇ ਹੋ, ਪਰ ਚੰਗੇ ਦੀ ਖੁਸ਼ੀ ਐਂ ਹੁੰਦੀ ਹੈ ਚਿਹਰੇ 'ਤੇ। ਨਹੀਂ ਅਸਲ ਮੈਂ ਇਹ ਹੈਗਾ ਬਾਈ ਤਾਂ ਉਹਦੀ ਮਾਨ ਦੇ ਜਾਂਦਾ ਮੈਨੂੰ, ਗੱਲ ਇਹ ਵੀ ਇਹ ਲਿਖਿਆ ਹੋਇਆ ਜਿਹਦਾ ਜਿੱਥੇ ਨਾ ਉਹ ਉਵੇਂ ਹੀ ਹੋਣਾ, ਕੋਈ ਜ਼ਰੀਆ ਮੇਰੇ ਤਾਂ ਇਹ ਆ ਵੀ ਜੇ ਆਪਾਂ ਕਿਤੇ ਬੈਠੇ, ਅੱਛਾ ਮੇਰਾ ਇਹ ਵੀ ਮੇਰੀ ਦੋਸਤੀ ਹੈਗੀ ਜ਼ਿਆਦਾ, ਜਿੱਥੇ ਕੋਈ ਚੀਜ਼ ਸ਼ੁਰੂ ਹੁੰਦੀ ਆ ਕਈ ਵਾਰੀ ਮੈਨੂੰ ਪੁੱਛ ਵੀ ਲੈਂਦੇ ਆ ਨਾ ਵੀ ਯਾਰ ਵੀ ਇੱਦਾਂ ਦਾ ਬੰਦਾ ਚਾਹੀਦਾ, ਮਗਰ ਨਾ ਵੀਰੇ ਉਹਨੂੰ ਕਰ ਲਓ
ਮਾਂ ਚਾਹੀਦੀ ਆ ਉਹਨਾਂ ਨੂੰ, ਮੈਨੂੰ ਕਿ ਆਪਾਂ ਨੂੰ ਕਿ ਨਾ ਤਾਂ ਮੈਂ ਮਾਂ ਵਾਲਾ ਰੋਲ ਕਰਨਾ, ਨਾ ਮੈਂ ਪਿਓ ਵਾਲਾ ਕਰਨਾ, ਨਾ ਜੋ ਰਾਜਵੀਰ ਨੇ ਕਰਨਾ ਉਹ ਕਰਨਾ, ਜਾਂ ਪ੍ਰਿੰਸੀਪਲ ਨੇ ਕਰਨਾ ਉਹ ਕਰਨਾ, ਮੈਂ ਆਪਦੀ ਖਾਣੀ ਆ। ਤਾਂ ਮੈਨੂੰ ਮੈਂ ਇਹ ਚੀਜ਼ ਬਿਲੀਵ ਕਰਦਾ ਕਿ ਜੇ ਮੈਂ ਕਿਸੇ ਲਈ ਮਤਲਬ ਏਦਾਂ ਕਹਿਣਾ ਵੀ ਯਾਰ ਉਹਨੂੰ ਲੈ ਲਓ, ਤਾਂ ਕੋਈ ਬੈਠੀ ਹੋਈ ਸ਼ਕਤੀ ਜਿਹੜੀ ਕਹਿੰਦੀ ਹੋਈ ਵੀ ਬੋਲੀ ਨੂੰ ਲੈ ਲਓ। ਪਰ ਮੈਨੂੰ ਲੱਗਦਾ ਕਿ ਜਿਹੜੇ ਇੱਕ ਯੂਨੀਵਰਸ ਹੈ, ਹੈ ਨਾ, ਤੁਸੀਂ ਜੋ ਕਿਸ ਨਾਲ ਜਿਹੜੀ ਇੰਟੈਂਸ਼ਨ ਦੇ ਨਾਲ ਕਰ ਰਹੇ ਹੋ ਤੁਹਾਨੂੰ ਵੀ ਉਹੀ ਬੈਕ ਮਿਲਦੀ ਹੈ, ਹੈ ਨਾ। ਮੈਂ ਇਹ ਚੀਜ਼ 'ਚ ਬਹੁਤ ਬਿਲੀਵ ਕਰਦਾ, ਪਿਆਰ ਬਣਦਾ, ਮੈਂ ਜਿੱਥੇ ਬੈਠਾ ਉੱਥੇ ਚਿਹਰੇ ਹੱਸਦੇ ਹੋ। ਇਹ ਵਧੀਆ ਚੀਜ਼ ਹੈ, ਘੱਟ ਹੀ ਅੱਜ ਕੱਲ੍ਹ ਲੋਕ ਸੋਚਦੇ ਹੈ ਨਾ, ਪਿਆਰ ਹੈਗੇ ਆ ਵੰਡਣ ਵਾਲੇ, ਬਟ ਬਹੁਤ ਹੈਗੇ ਐਕਟਰ, ਬਹੁਤ ਹੈਗੇ ਇਹ ਜਿਹੇ ਜਿਨ੍ਹਾਂ ਨੂੰ ਮੈਂ ਜਾਣਦਾ ਹਾਂ, ਅਸੀਂ ਜਾਣਦੇ ਹਾਂ ਵੀ ਕਰਦੇ ਹੈਗੇ ਆ। ਨੋ ਡਾਊਟ ਬੀਨੂ ਸਰ ਮੈਨੂੰ ਲੱਗਦਾ ਕਿ ਐਗਜ਼ਾਮਪਲ ਵੱਡੇ ਹੈਗੇ ਆ ਨਾ, ਗਿੱਪੀ ਸਰ ਹੈਗੇ ਆ, ਬਹੁਤ ਸਾਰੇ ਲੋਕ ਜਿਹੜੇ ਜਿਸ ਨੂੰ ਸਪੋਰਟ ਕਰਦੇ ਆ। ਸੋ ਅਸੀਂ ਤਾਂ ਇਹੀ ਕਹਾਂਗੇ ਵੈਸੇ ਤਾਂ, ਦੇਖੋ ਇੰਨੀ ਇੰਟੈਂਸ ਮਤਲਬ ਐਕਸ਼ਨ ਵਾਲੀ ਫਿਲਮ ਆ, ਅਸੀਂ ਪਿਆਰ ਦੀਆਂ ਗੱਲਾਂ ਕਰ ਰਹੇ ਆ, ਹੈ ਨਾ, ਇਹ ਵੀ ਕੋਈ ਕੋਈ ਗੱਲ, ਇਹ ਤਾਂ ਵੱਡੀ ਗੱਲ ਆ। ਅਸੀਂ ਤਾਂ ਇੰਟਰਵਿਊ 'ਚ ਥੋੜ੍ਹਾ ਜਿਹਾ ਈਜ਼ੀ ਕਰ ਰਹੇ ਹਾਂ ਵੀ ਜਦੋਂ ਤੁਸੀਂ ਫਿਲਮ ਦੇਖਣਾ ਫਿਰ ਤੁਸੀਂ ਕਹਿਣਾ ਹਾਂ ਹੁਣ ਐਕਸ਼ਨ ਆਇਆ ਪੂਰਾ, ਹੈ ਨਾ। ਬਟ ਅਸੀਂ ਬਹੁਤ ਜ਼ਬਰਦਸਤ ਫਿਲਮ ਬਣੀ ਹੈ ਜੀ, ਮਤਲਬ ਮੈਨੂੰ ਸੀਟ ਤੋਂ ਬੰਦਾ ਐਂ ਬੈਠਾ ਦੇਖੂਗਾ, ਉਹ ਵੀ ਇੱਧਰ ਉੱਧਰ ਬੋਲਣ ਦਾ ਵੀ ਉਹਨੂੰ ਮੌਕਾ ਨਹੀਂ ਮਿਲਦਾ। ਬਹੁਤ ਗ੍ਰੇਟ, ਔਰ ਜਿਵੇਂ ਪਹਿਲਾਂ ਵਾਰਨਿੰਗ ਸੀਗੀ ਨਾ, ਬਹੁਤ ਸ਼ੂਟ ਹੋਈ ਸੀ, ਸਾਰਾ ਉਹਦਾ ਸਬਜੈਕਟ ਉਦਾਂ ਦਾ ਸੀ। ਇਹ ਸਰ ਬਲਜੀਤ ਭਾਜੀ ਨੇ ਮਤਲਬ ਟੈਕਨੀਕਲੀ ਪਤਾ ਹੀ ਆ ਵੀ ਭਾਜੀ ਉਹਨਾਂ ਦਾ ਕਿਹਾ ਮਾਹੌਲ, ਹੈ ਨਾ, ਅਤੇ ਮਤਲਬ ਇਹ ਖਤਰਨਾਕ ਆ। ਮੈਨੂੰ ਲੱਗਦਾ ਵੀ 20-25 ਦਿਨ ਤਾਂ ਮੇਰਾ ਫੈਂਟਮ ਹੀ ਰਿਹਾ ਉੱਥੇ, ਹੈ ਨਾ, ਕੈਮਰਾ ਅਤੇ ਉਦੋਂ ਬਹੁਤ ਘੈਂਟ ਤਰੀਕੇ ਨਾਲ ਸ਼ੂਟ, ਐਕਸ਼ਨ ਕਮਾਲ, ਹੈ ਨਾ, ਅਤੇ ਗਿੱਪੀ ਬਾਈ ਹੋਰਾਂ ਦਾ ਜਿਹੜਾ ਪ੍ਰੈਜੈਂਸ ਆ ਗਈ, ਹੈ ਨਾ, ਜਦੋਂ ਆਉਂਦੇ ਆ ਜਿਹੜਾ ਜਿਹੜਾ ਸੀਨ ਆਉਂਦਾ ਉਹਨਾਂ ਦਾ, ਖਤਮ ਗੱਲਬਾਤ, ਬਹੁਤ ਕਮਾਲ ਆ। ਹਾਰਟ ਬੀਟ ਵੱਜ ਜਾਂਦੀ ਹੈ, ਮਤਲਬ ਜਿਵੇਂ ਜਿਵੇਂ ਸਕਰੀਨ ਤੇ ਆਉਣਗੇ ਘਟਨਾ ਸ਼ੁਰੂ ਹੁੰਦੀਆਂ, ਹੈ ਨਾ, ਸਪੇਸ ਨਹੀਂ ਹੈਗਾ ਜਿਵੇਂ ਸਾਹ ਲੈਣ ਦਾ, ਮੈਨੂੰ ਲੱਗਦਾ ਜਿਵੇਂ ਬਰੀਦਿੰਗ ਸਪੇਸ ਹੈ ਨਹੀਂ ਫਿਲਮ ਦੇ ਵਿੱਚ ਵੀ, ਐਂ ਤੁਸੀਂ ਐਂ ਮਾੜਾ ਮੋਟਾ ਇੱਧਰ ਉੱਧਰ ਦੇਖ ਲਓ, ਕਰੈਕਟਰ ਜਿੰਨੇ ਜ਼ਬਰਦਸਤ ਹੈਗੇ ਸਾਰੇ, ਇੰਨੇ ਜ਼ਿਆਦਾ ਕਰੈਕਟਰ ਹੈ ਤੇ ਇੰਨਾ ਪੈਕਡ ਲਿਖੀ ਹੋਈ ਸੀਗੀ ਤੇ ਇੰਨੀ ਪੈਕਡ ਸ਼ੂਟ ਹੋਈ ਹੈ। ਤੁਸੀਂ ਆਪ ਕਿੰਨੀ ਵਾਰ ਹੁਣ ਤੱਕ ਵੇਖ ਲਈ ਹੈ? ਨਹੀਂ, ਅਸੀਂ ਡਬਿੰਗ ਵੇਲੇ ਵੇਖੀ ਹੋਊਗੀ ਇੱਕ ਵਾਰ, ਡਬਿੰਗ ਵੇਲੇ ਦੇਖੀ ਬਸ, ਵੇਖੀ ਨਹੀਂ ਹਜੇ। ਬਹੁਤ ਸਾਰੀ ਮਿਹਨਤ ਤੁਹਾਡੀਆਂ ਲੱਗੀਆਂ ਹੋਈਆਂ ਮਿਹਨਤਾਂ, ਹੈ ਨਾ, ਤੁਹਾਡੀ ਤੁਹਾਡੀ ਆਪਣੇ ਕਰੈਕਟਰ ਦੇ ਵਿੱਚ, ਤੁਹਾਡੇ ਆਪਣੇ ਕਰੈਕਟਰ ਦੇ ਵਿੱਚ ਜਿਨ੍ਹਾਂ ਨੇ ਬਣਾਈ ਹੈ, ਡਾਇਰੈਕਟ ਕੀਤੀ ਹੋਈ ਹੈ, ਹੈ ਨਾ, ਲਿਖੀ ਹੋਈ ਹੈ ਗਿੱਪੀ ਹੋਣਾ ਨੇ, ਉਹਨਾਂ ਦੀ ਆਪਣੀ ਮਿਹਨਤ ਹੈ। ਸੋ ਇੱਕ ਟੀਮ ਵਰਕ ਹੈ, ਅਸੀਂ ਇਹੀ ਕਹਾਂਗੇ ਕਿ ਪਹਿਲਾਂ ਬਹੁਤ ਪਿਆਰ ਮਿਲਿਆ, ਹੁਣ ਵਾਰਨਿੰਗ 2 ਹੈ, ਅਤੇ ਓਬਵੀਅਸਲੀ ਡਬਲ ਜਿਹੜਾ ਹੈ ਉਹ ਪਿਆਰ ਇਸ ਨੂੰ ਮਿਲ ਤਾਂ ਰਿਹਾ ਹੀ ਹੈ। ਜਦੋਂ ਦੇ ਪੋਸਟਰਸ ਵਗੈਰਾ ਆਊਟ ਹੋਏ ਆ, ਟੀਜ਼ਰ ਆਊਟ ਹੋਇਆ, ਟ੍ਰੇਲਰ ਹੁਣ ਜਿਹੜਾ ਆਇਆ, ਸੋ ਆਈ ਹੋਪ ਕਿ ਲੋਕ ਇਸ ਨੂੰ ਬਹੁਤ ਜ਼ਿਆਦਾ ਪਿਆਰ ਕਰਨ। ਵਾਰਨਿੰਗ 2 ਹੈ, ਬਟ ਇਸਨੂੰ ਟ੍ਰਿਪਲ ਯਾਰ ਉਸ ਤੋਂ ਵੀ ਬਹੁਤ ਜ਼ਿਆਦਾ ਜਿਹੜਾ ਇਹਨੂੰ ਪਿਆਰ ਮਿਲਿਆ, ਔਰ ਅਸੀਂ ਫਿਰ ਵਾਰਨਿੰਗ ਦੀ ਇਸ ਤਰ੍ਹਾਂ ਫਰੈਂਚਾਈਜ਼ ਨੂੰ ਅੱਗੇ ਵਧਦਾ ਵੇਖੀਏ, ਔਰ ਬਹੁਤ ਸਾਰੀ ਵਾਰਨਿੰਗ ਦੀ ਜਿਹੜੀ ਸੀਰੀਜ਼ ਆਉਣ। ਥੈਂਕ ਯੂ ਸੋ ਮਚ ਸਾਡੇ ਨਾਲ ਜੁੜਨ ਦੇ ਲਈ, ਥੈਂਕ ਯੂ ਸੋ ਮਚ। ਸੋ ਵਾਰਨਿੰਗ 2 2 ਫਰਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਸੋ ਇਸ ਵਾਰ ਡਬਲ ਧਮਾਕਾ ਹੋਣ ਵਾਲਾ, ਤੁਸੀਂ ਜ਼ਰੂਰ ਜਾ ਕੇ ਸਿਨੇਮਾ ਘਰਾਂ ਦੇ ਵਿੱਚ ਵੇਖਣਾ। ਥੈਂਕ ਯੂ ਸੋ ਮਚ।